यीशु मसीह ने कहा, हे सारे थके हुए और दिल भार हे दबे हुए लोगों, मेरे को आओ तो मैं थानू देवां। यीशु मसीह कह लोगों के लिए आए जेड़े भार के थले दबे हुए ने। मैं अज सारे को दसना चाहना कि बारिश बहुत हो रही है, अज सवेर की बहुत बारिश है, रस्ते सारे पानी में भरे हुए ने, पर जेड़े यीशु के रंग तिरंगे ने वह जानते ने बारिश के नाल वह असली रंग जरा यीशु का चंगा दिख नहीं सकता। इस करके इतने बैठे हैं और मैं थोड़ा बधाई देना कि साढ़े से यीशु का रंग चढ़िया है और यह रंग कद उतरेगा नहीं, इवें अच हो पक्का होने वाला है। गुजरात में जब पीले हो जाते हैं और गूढ़े हो जाते हैं, अज रूह की बारिश इंदा रामा मासो शमतारी रे, उंदा रामा मासो शमतारी रे, रामा मासा दिया रामा मासो शमतारा रामा मासा। अलीगढ़ में जान आ रही है, जय मरीज व्हीलचेयर्स अलीगढ़ में पाए ने, आज यीशु ने ना जैसे वैसे ठीक हो रहे ने, पासा लोग उठो खड़े हो जाओ, पंजाब के विच ही ढड़ी हीलिंग आ रही। यीशु मसीह ने कहा नेचर रख, नेचर रख तो तू परमेश्वर की आशीष को बैठेगी। उसने कहा यीशु मेरा भरा मर चुका, चार दिन हो गए। यीशु मसीह ने कहा तेरा भरा जिंदा हो जाएगा, कहती हां प्रभु जी क्यामत के दिन। और यीशु मसीह ने कहा क्यामत के जीवन, बोलो क्यामत के जीवन। यीशु मसीह कहते क्यामत के जीवन, मैं क्यामत मेरे नहीं, अज ही दस मेरा भरा कितने है, गुरु जी कबर के बच्चे रखे है, कितने है कबर। और अब बहुत कम ने जेड़े संगत ने करने ने, तो बहुत कम ने जेड़े खुदावत यीशु मसीह ने करने ने, पवित्र आत्मा ने करने ने, उसके नाम के होने नेचर के नाम होना है। कबर से चले गए ते जब कबर से गए तो यीशु मसीह ने कहा पत्थर हटा दियो, बोलो पत्थर हटा दियो, की करो अज ते भी गुरदे जिंदा हो जाएंगे, पत्थर हटा दियो। पत्थर हटाने जिम्मेवारी नहीं है, बोलो पत्थर हटाने की जिम्मेदारी हमारी है। हम पत्थर को हटाते नहीं और कहते हैं मुर्दा जीवित हो जाए, मुर्दा जीवित ऐसे नहीं होता, पत्थर हटाना पड़ता, पत्थर को हटाना पड़ता है। ये हो सकता होते तेरे मेरे वर्गे होने कहते हैं गुरु जी एडा काम आपा करना, मुर्दा जिंदा कर लगे हैं, मुर्दा जिंदा कर आए हैं, चार दिन का मरिया है, पत्थर भी आप आप ही हटा देते हैं, आप पत्थर क्यों हटा रहे हैं, इन्होंने क्यों तंगी दे रहे पत्थर। पर यीशु मसीह ने की क्या, बोलो बोलो की हटा लो। आज बहुत सारे बंदे बिल्कुल जिथे परमेश्वर बरकत देना चाहते हैं, आशीष देना चाहते हैं, पर पत्थर नहीं हटा। ताड़िया जुड़िया मर्जी बजाओ, मैं कोई ऑब्जेक्शन नहीं है, पर पत्थर जरूर हटा लो। ताड़िया बजाने का पत्थर निकले होना, पत्थर बड़े बड़े हटाओ देना, बोलो पत्थर हटाओ देना। मेरी गल सुनो, जिन्हें जी यीशु का लहू पीता उन्होंने जिम्मेवारी की मिली है, प्रचार प्रचार करना, कदों तक, जदों तक यीशु मसीह वापस नहीं आ जाते।
मेरी पूरी कोशिश है कि जिंदगी सगर बैठी सारे प्रकार को बन जाए। जिंदगी बदल जाएंगी इस मसीह के नाम। पर फिर दो तरह दिया टिकटा होंगे किसने एक वेखी है साढ़े घर का बड़े हुए थे टिकटा ने घर बना दिए थी कि टिकटा ने घर बना दिए पक्या ने कच्चिया ने जे सू कोई कहो कच्ची टिकटा लै लो कच्ची टिकटा का घर बनाओ बनाने ਕਿਹੜੀ ਇੱਟਾਂ ਦੇ ਘਰ ਬਣਾਉਂਦੇ ਆ ਪੱਕੀਆਂ ਦਾ ਤੇ ਭੱਠੇ ਦੇ ਕਿੰਨੇ ਤਰ੍ਹਾਂ ਦੀਆਂ ਇੱਟਾਂ ਹੁੰਦੀਆਂ ਨੇ ਹਾਂਜੀ ਦੋ ਤਰ੍ਹਾਂ ਦੀਆਂ ਇੱਕ ਕੱਚੀਆਂ ਇੱਕ ਪੱਕੀਆਂ ਤੇ ਸਗਰ ਵਿੱਚ ਵੀ ਕਿੰਨੇ ਤਰ੍ਹਾਂ ਦੇ ਲੋਕ ਹੁੰਦੇ ਨੇ ਆਏ ਹਾਏ ਕਿਆ ਬਾਤ ਹੈ ਇੱਕ ਵਿਸ਼ਵਾਸ ਦੇ ਪੱਕੇ ਤੇ ਦੂਜੇ ਵਿਸ਼ਵਾਸ ਦੇ ਕੱਚੇ ਤੁਸੀਂ ਪਸੰਦ ਕਿਹਨੂੰ ਕਰਦੇ ਹੋ ਪੱਕੀਆਂ ਨੂੰ ਤੇ ਰੱਬ ਕਿਹਨਾਂ ਨੂੰ ਪਸੰਦ ਕਰੂਗਾ ਜਦੋਂ ਬਾਰਿਸ਼ ਹੁੰਦੀ ਹੈ ਪੱਕੀਆਂ ਪਈਆਂ ਰਹਿੰਦੀਆਂ ਦੇਖੋ ਪਈਆਂ ਪੱਕੀਆਂ ਇੱਦਾਂ ਤੇ ਜਿਹੜੀਆਂ ਕੱਚੀਆਂ ਉਹ ਬੋਲੋ ਖੁਰ ਜਾਂਦੀਆਂ ਉਹ ਹੈ ਨੀ ਪਿੱਛੇ ਦੇਖੋ ਕੱਚੀਆਂ ਇੱਦਾਂ ਹੋ ਗਈਆਂ ਖੁਰ ਗਈਆਂ ਬਾਰਿਸ਼ ਲੱਗ ਗਈ ਤੇ ਅਸੀਂ ਕੀ ਆ ਪੱਕੀਆਂ ਇਮਾਨ ਦੇ ਸਿੱਧੀਆਂ ਅਸੀਂ ਪੱਕੇ ਇਮਾਨ ਨੇ ਔਰ ਜਿਹੜੇ ਇਮਾਨ ਤੇ ਪੱਕੇ ਹੁੰਦੇ ਨੇ ਰੱਬ ਉਹਨਾਂ ਨੂੰ ਉਹ ਕਹਿੰਦਾ ਜਿਹੜਾ ਬਗੈਰ ਨੇਚਰ ਤੋਂ ਆਉਂਦਾ ਹੋਇਆ ਉਹਨੂੰ ਪਸੰਦ ਹਾਂ ਪਸੰਦ ਹੀ ਨਹੀਂ ਕਰਦਾ ਹੈ ਜਦ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਵਿਆਹ ਨਹੀਂ ਹੁੰਦਾ ਔਰ ਸਾਡਾ ਲਾੜਾ ਕੌਣ ਹੈ ਬੋਲੋ ਯਿਸੂ ਮਸੀਹ ਸਾਡਾ ਲਾੜਾ ਹੈ ਅਸੀਂ ਉਹਦੀ ਦੁਲਹਨ ਹਾਂ ਤੇ ਜਦ ਲਾੜਾ ਦੁਲਹਨ ਨੂੰ ਪਸੰਦ ਹੀ ਨਹੀਂ ਕਰਦਾ ਤਾਂ ਵਿਆਹ ਕਿੱਦਾਂ ਹੋ ਸਕਦਾ ਨਾਲ ਕੀਤਾ ਜਾ ਸਕਦੀ ਹੈ ਉਹਦੇ ਜੇ ਲਾੜੇ ਦੇ ਨਾਲ ਜਾਣਾ ਤੇ ਪਹਿਲਾਂ ਉਹਦੀ ਪਸੰਦ ਦੇ ਕੀਤਾ ਕਿ ਪਹਿਲੇ ਬੋਲੋ ਕੰਮ ਕਰਦੇ ਪੈਣਗੇ ਪਹਿਲਾਂ ਕਰਾਂਥੀਆਂ 11:26 ਨੂੰ ਪੇਸ਼ ਸ਼ੁਰੂ ਕਰਨਾ ਆਪਣੇ ਬਾਈਬਲ ਖੋਲ ਕੇ ਵੇਖੋ ਪਰਮੇਸ਼ੁਰ ਦਾ ਵਚਨ ਉੱਥੇ ਕੀ ਕਹਿੰਦਾ ਹੈ ਉੱਥੇ ਲਿਖਿਆ ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਕੀ ਕਰਦੇ ਰਹਿੰਦੇ ਹੋ ਜਦ ਤੱਕ ਉਹ ਵਾਪਸ ਨਾ ਆ ਜਾਵੇ ਪਿਆਲਾ ਪੀਣ ਵਾਲੇ ਉਹਦੀ ਮੌਤ ਦਾ ਪ੍ਰਚਾਰ ਕਰਨਗੇ ਬਾਈਬਲ ਦੇ ਵਿੱਚ ਇਸ ਤਰ੍ਹਾਂ ਲਿਖਿਆ ਜਿਹਨੇ ਪ੍ਰਭੂ ਭੋਜ ਦੀ ਮੇਜ਼ ਤੋਂ ਉਸਦਾ ਲਹੂ ਪੀਂਦੇ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੇ ਪ੍ਰਚਾਰ ਕਰਨਾ ਹੈ ਜਦ ਤੱਕ ਅਸੀਂ ਨੇਚਰ ਦੇ ਵਿੱਚ ਪੱਕੇ ਨਹੀਂ ਹੋ ਜਾਂਦੇ ਸਾਡੀ ਨੇਚਰ ਨਹੀਂ ਬਣ ਜਾਂਦੀ ਤਦ ਤੱਕ ਪਸੰਦ ਕਿੱਦਾਂ ਆਵਾਂਗੇ ਅਸੀਂ ਉਹਨੂੰ ਕਿੱਦਾਂ ਪਸੰਦ ਆਵਾਂਗੇ ਜੇ ਅਸੀਂ ਪਸੰਦ ਆਉਣ ਵਾਲੇ ਉਹਦੇ ਨਾਲ ਕੰਮ ਕਰਾਂਗੇ ਬਾਈਬਲ ਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ ਲੂਕਾ 9:26 ਦੇ ਵਿੱਚ ਲਿਖਿਆ ਯਿਸੂ ਮਸੀਹ ਨੇ ਕਿਹਾ ਵੀ ਇਹਨੂੰ ਤੁਹਾਡੇ ਤੋਂ ਸਾਹਮਣੇ ਲਾ ਕੇ ਲਿਆਵੇ ਬੜਾ ਪਾਵਰਫੁਲ ਵਚਨ ਹੈ ਤੁਸੀਂ ਆਪਣੇ ਬਾਈਬਲ ਦੇ ਵਿੱਚ ਲਿਖੋ ਕੀ ਲਿਖਿਆ ਹੋਇਆ ਹੈ ਜੇ ਕੋਈ ਮੈਨੂੰ ਤਾਂ ਮੇਰੇ ਵਚਨਾਂ ਤੋਂ ਸ਼ਰਮਾਏਗਾ ਤਾਂ ਮਨੁੱਖ ਦਾ ਪੁੱਤਰ ਵੀ ਉਸ ਤੋਂ ਸ਼ਰਮਾਏਗਾ ਕਿਹੜੇ ਵੇਲੇ ਸ਼ਰਮਾਏਗਾ ਕਹਿੰਦਾ ਜਿਸ ਵੇਲੇ ਆਪਣੇ ਪਿਤਾ ਦੇ ਪਵਿੱਤਰ ਦੂਤਾਂ ਦੇ ਤੇਜ ਦੇ ਨਾਲ ਆਵੇਗਾ ਯਿਸੂ ਮਸੀਹ ਕੀ ਕਿਹਾ ਭਲਾ ਇੱਥੇ ਕਈ ਵਾਰੀ ਪਿਤਾ ਮਾਂ ਬਾਪ ਬੱਚਿਆਂ ਨੂੰ ਮਿਲਦੇ ਨੇ ਲੋਕ ਪੁੱਛਦੇ ਨੇ ਤੁਸੀਂ ਕਿਉਂ ਨਹੀਂ ਮਿਲਦੇ ਬੱਚਿਆਂ ਨੂੰ ਉਹ ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ
क्यों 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 ना नहीं वो कब कितने के लिए उन्होंने कारण तो मना किया सी असल में फैलना नहीं असल में शैतान ही रखना चाहते और यीशु मसीह भी बड़ा सख्त वचन साले ना कर रहे थे वो कहते जिमें ने जो आख्या सी वो मैं कर रहे हो जब तक मैं वापस नहीं आऊंगा मेरी मौत ना की करो और यीशु मसीह कहते हैं कि मैंने थाने को शर्म ना आने पिता के सामने एक कह लगे कि ये जिन्हें बीमारियों तो चंगे हुए हैं और ये जिन्होंने बपतिस्मा ले आए जिन्होंने पवित्र आत्मा का दान पाया है और जिन्होंने तौबा की है मेरे आंखें नहीं लगती मेरी गल नहीं मनी अज सानू परमेश्वर का कलाम सुना लगे शर्म नहीं होनी चाहिए किसी बंदे के सामने यारी मां बाप भी सब जगह कहते हैं और अज यीशु मसीह सानू कह रहे हैं असी तो तौर पर पानी के द्वारा जेडे काम तैं छुप के किए ने और जेडे काम तौबा तो बाहर किए ने और जेडे काम बपतिस्मा लैण तो बाहर किए ने कि यीशु मसीह उस वेले साढ़े को संगत नहीं आएगी असी कहते वो मूल लैके परमेश्वर के सामने हाजिर नहीं होवे भावे भीड़ वड्डी है पर लेखा कल्ले कल्ले दा भीड़ जिन्नी मर्जी वड्डी है लेखा कल्ले कल्ले की किताब है वो को हिसाब करता सारे बंद जब हिसाब करता है तो बाणी के लिखा परमेश्वर जो निहार नहीं है वो न्याय का परमेश्वर है वो न्याय के नाल जानता है तो हर बंदे का वो न्याय कई परिवारों को मैं देखिया वो अपने रिश्तेदार को बुलाना छोड़ देते हैं उन्होंने पूछते क्यों छोड़ दिया कहते सानू की आई है क्योंकि उन्होंने काम चंगे नहीं है असं भी कई बार रिश्तेदार को छोड़ते हैं उन्होंने पूछते क्यों कहते उन्होंने काम चंगे तो यीशु मसीह अज से कह रहे हैं जे तुसी मेरे बचना तो शर्माओगे तो मैं भी थोड़े तो उन्हें कहा शर्मा नहीं मेरे बचन दसने एक काम ऐसा उसने जॉब होती है और जे अस इस काम को ना करेंगे तो साडा रिश्ता यीशु मसीह के नाल ओहो जिहा नहीं होगा जिहो जिहा बाणी दे विच लिखिया है जेड़े परमेश्वर की बादशाह नहीं जा सकते जेड़े बादशाह नहीं जाएंगे प्रकाश की पोथी उसका एक ही अध्याय है उसकी अठ नंबर पंक्ति के वेखो की लिखा है रेवलेशन की बुक है बाइबल की आखिरी किताब है जेदे खुदा ने जन सतरूप जमुना जी जब जेल के बंद सी परमेश्वर जी उसने नाल प्रकाश दी गल प्रगट की भेट दी गल प्रगट की भेट दी गल प्रगट की
दुनिया के अंदर बाइबल एक आखिरी संदेश है। इसका बात कोई और संदेशों पर नहीं है और असी अज इस संदेश को ध्यान के नाल सुनना है। कहना की मैं तो चल के तुम्हारे तेरे आ गया चरना लाला मैं तो पुलाव के शान दारे लालो यीशु जी मैनु लालो यीशु जी गाइए सुने आ मैं प्यार यीशु सबना नु वंडदा गाइए गाइए भगता प्यारियां नु रंगा विच रंगदा तेरे नाम नु मैं दिल च वसा लिया चरण ला लो मैं ता चल के द्वारे पहला भैणा ने सुनिया भेजिया सी गुरु जी साडा भरा बीमार बहुत है तुसी आओ कृपा करके आओ उन्हूं चंगा करो उहदे लई प्रार्थना करो पर गुरु जी आए नहीं। बोलो गुरु जी आए नहीं। तो जे कितने तुसी किसी ने सुनिया भेजा हो ना आवे तो बंदा मर जावे फिर ताड़ा सवा ताड़े बोल ताड़ी चाल ताड़ी ढाल वेखण वाली आती है। तुसी कहने वो तो मर गया ना भाई ओदी लिखी नहीं सी तैनू असी नहीं जीना छड़ना तू साडी गल नहीं मननी है तू साडी गल नहीं मननी आ सही इत्थे बड़ी सही तेरिया लत्तां तैनू कहा सी प्रार्थना कर जा आगे साडा इको ही भरा सी दो भैणा दा पर जद यीशु मसीह नूं उन्होंने सुनेहा भेजिया यीशु मसीह नहीं आए भरा मर गया कबर च रखता जदों मुड़ के यीशु मसीह आए ते भैणा दौड़िया पिंड दे बाहर जाके उन्हूं मिलिया पता तुहानूं इस गल दा भरा मर गया यीशु मसीह आए भैणा कित्थे जाके मिलिया उन्होंने पता लग गया यीशु मसीह आ रहे दौड़ के बाहर जाके मिलिया अलामा नहीं दिता उत्थे कोई जाके मैं ता चल के दवारे तेरे आ गया बार बारिश हो रही है बार पानी की बारिश हो रही है अंदर रूह की बारिश हो रही है दूजी बारी कह रहे हैं जेडे इस बारिश ने गिले हो गए ना अंदरों ओ नहीं सुकते अज तो बाद पर जेडे उस बारिश ने गिले हो गए जरूर सुक जाएंगे फर्क है जेडी बारिश इतने हो रही है जो इन्हें ना तुम गिले हो गए फिर नहीं सुकना ते दोनों भैणा ने सतगुरु यीशु नूं बड़े प्यार दे नाल मिलिया असी कई बारी प्यार भुल जाने असी प्यार नहीं करते फिर क्योंकि असी मतलब प्रस्त होंगे असी यीशु नूं प्यार नहीं करते अपनियां लोड़ां नूं प्यार करते अपनियां चीजां नूं सपनियां नूं अपने दर्शन पूरे करने चाहते हैं। बाणी च लिखिया
ਵੀ ਇਹ ਮੇਰੇ ਪਿਆਰ ਦੇ ਭੁੱਖੇ ਆ ਕਿ ਆਪਣੇ ਮਤਲਬ ਦੇ ਯਾਰ ਨੇ। ਕਈ ਵਾਰੀ ਅਸੀਂ ਰੱਬ ਦੇ ਘਰ ਆਪਣੇ ਮਤਲਬ ਵਾਸਤੇ ਆਉਂਦੇ ਹਾਂ, ਸਾਡਾ ਮਤਲਬ ਪੂਰਾ ਹੋ ਜਾਵੇ, ਸਾਡਾ ਮਸਲਾ ਹੱਲ ਹੋ ਜਾਏ, ਤੇ ਜਦੋਂ ਦੋ ਭੈਣਾਂ ਦਾ ਭਰਾ ਮਰ ਗਿਆ ਕਿੱਡਾ ਵੱਡਾ ਕਿਲਾ ਹੋ ਸਕਦਾ ਸੀ ਉਹਨਾਂ ਦੇ ਦਿਲ ਵਿੱਚ। ਸੁਨੇਹਾ ਭੇਜ ਦਿਓ ਗੁਰੂ ਜੀ ਸਾਡੇ ਘਰ ਨਹੀਂ ਵੜਨਾ, ਸੋਰੀ, ਜੈ ਮਸੀਹ ਦੀ, ਬਾਬਾ ਏ। ਏਦਾਂ ਦੇ ਵਿਸ਼ਵਾਸੀ ਹੁੰਦੇ ਨੇ, ਏਦਾਂ ਦੇ ਹੁੰਦੇ ਨੇ ਕਿ ਪਿੰਡੋਂ ਬਾਹਰ ਜਾ ਕੇ ਗੁਰੂ ਨੂੰ ਮਿਲ ਰਹੀਆਂ ਨੇ, ਲੋਕਾਂ ਦੇ ਤਾਨੇ ਵੱਜ ਰਹੇ ਹੋਣਗੇ, ਲਓ ਵੱਡੇ ਯਿਸੂ ਦੇ ਪੈਰੋਕਾਰ ਹੈ। ਇੱਕ ਪਰਿਵਾਰ ਨੂੰ ਮੈਂ ਮਿਲਿਆ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਚਰਚ ਨਹੀਂ ਆ ਰਿਹਾ? ਕਹਿੰਦੇ ਸਾਡੀ ਮਾਂ ਮਰ ਗਈ ਸੀ। ਮੈਂ ਕਿਹਾ ਠੀਕ ਹੈ, ਕਿੰਨੇ ਸਾਲਾਂ ਦੇ ਸੀ? 65-70 ਸਾਲ ਦੇ ਸੀ। ਮੈਂ ਕਿਹਾ ਚਲੋ, ਮੈਂ ਉਹਨਾਂ ਦੇ ਨਾਲ ਅਫਸੋਸ ਕੀਤਾ, ਮੈਂ ਉਹਨਾਂ ਨੂੰ ਕਿਹਾ ਕਿ ਚਰਚ ਆਇਆ ਕਰੋ, ਰੱਬ ਦੀ ਬੰਦਗੀ ਚ ਆਉਣਾ ਬਹੁਤ ਜ਼ਰੂਰੀ ਹੈ। ਕਹਿੰਦੇ ਜੀ ਲੋਕ ਸਾਨੂੰ ਤਾਨੇ ਮਾਰਦੇ ਨੇ। ਮੈਂ ਕਿਹਾ ਕੀ? ਕਹਿੰਦੇ ਲਓ ਤੁਸੀਂ ਚਰਚ ਜਾਂਦੇ ਸੀ, ਤੁਹਾਡੀ ਮਾਂ ਮਰ ਗਈ। ਹੁਣ ਕੋਈ ਸਮਝਾਵੇ ਤੇ ਸਮਝ ਆਏਗਾ ਨਾ। ਮੈਂ ਕਿਹਾ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਪੁੱਛੋ ਤੁਹਾਡੀਆਂ ਮਾਵਾਂ ਕਿੱਥੇ ਗਈਆਂ, ਦਾਦੀਆਂ ਕਿੱਥੇ ਗਈਆਂ, ਤੁਹਾਡੀਆਂ ਕਿੱਥੇ ਨੇ ਉਹ? ਕੀ ਜਿਹੜੇ ਯਿਸੂ ਮਸੀਹ ਨੂੰ ਮੰਨਦੇ ਨੇ ਜੇ ਉਹਨਾਂ ਦੇ ਕੋਈ ਮਰ ਜਾਵੇ ਇਹਦਾ ਮਤਲਬ ਯਿਸੂ ਮਸੀਹ ਵਿੱਚ ਤਾਕਤ ਹੈ ਨਹੀਂ? ਦੇਖੋ ਸਾਡੀ ਸੋਚ, ਬਾਕੀਆਂ ਦੇ ਨਹੀਂ ਮਰਦੇ, ਜਿਉਂਦੇ ਨੇ ਸਾਰੇ। ਕਿਆ ਬਾਤ ਹੈ! ਹਾਲਾਂਕਿ ਇਹ ਭੈਣਾਂ ਦਾ ਭਰਾ ਉਹਦੀ ਉਮਰ ਨਹੀਂ ਸੀ ਕਿ ਮਰ ਜਾਵੇ, ਬਜ਼ੁਰਗ ਨਹੀਂ ਸੀ ਉਹ, ਫਿਰ ਵੀ ਭਰਾ ਮਰ ਗਿਆ ਤੇ ਭੈਣਾਂ ਨੇ ਯਿਸੂ ਮਸੀਹ ਨੂੰ ਬਾਹਰ ਜਾ ਕੇ ਮਿਲਿਆ। ਉਹਨੇ ਦੱਸਿਆ ਗੁਰੂ ਜੀ ਲਾਜ਼ਰ ਮਰ ਗਿਆ, ਯਿਸੂ ਮਸੀਹ ਨੇ ਪੈਂਦੀ ਸੱਟੇ ਕੀ ਕਿਹਾ ਜਿਉਂਦਾ ਹੋ ਜਾਏਗਾ। ਕਹਿੰਦੇ ਹਾਂ ਗੁਰੂ ਜੀ ਮੈਂ ਵਿਸ਼ਵਾਸ ਕਰਦੀ ਹਾਂ ਕਿਆਮਤ ਦੇ ਦਿਨ ਹੋ ਜਾਊਗਾ। ਇਹ ਆ ਵਿਸ਼ਵਾਸੀ। ਉਹਨੇ ਇਹ ਨਹੀਂ ਕਿਹਾ ਕਿ ਯਿਸੂ ਮਸੀਹ ਤੁਸੀਂ ਆ ਗਏ, ਚਲੋ ਹੁਣ ਮੇਰੇ ਭਰਾ ਨੂੰ ਜ਼ਿੰਦਾ ਕਰੋ, ਚਲੋ ਲੋਕੀ ਸਾਨੂੰ ਠੋਕਰਾਂ ਮਾਰਦੇ ਨੇ, ਤਾਨੇ ਮੇਣੇ ਮਾਰਦੇ ਨੇ, ਦਿਓ ਜਵਾਬ, ਖੜ ਕੇ ਇੱਥੇ 4 ਦਿਨ ਰਹੋ ਸਾਡੇ ਘਰ। ਵਿਸ਼ਵਾਸੀ ਉਹ ਹੈ ਜਿਹੜਾ ਇਮਾਨ ਦਾ ਪੱਕਾ ਹੈ। ਬੋਲੋ ਵਿਸ਼ਵਾਸੀ ਕੌਣ ਹੈ? ਇੰਨਾ ਮੀਂਹ ਪੈਂਦਾ ਜੇ ਕੱਚੀਆਂ ਇੱਟਾਂ ਆਉਂਦੀਆਂ ਖੁਰ ਜਾਣੀਆਂ ਸੀ। ਇੱਥੇ ਇਮਾਨ ਦੇ ਪੱਕੇ ਟਿਕਦੇ ਨੇ। ਬੋਲੋ ਇੱਥੇ ਪੱਕੇ ਟਿਕਦੇ ਨੇ, ਕੱਚੇ ਨਹੀਂ ਟਿਕਦੇ। ਦੇਖੋ ਮਾਰਥਾ ਹੋਣੀ ਟਿੱਕੀਆਂ ਕਿ ਨਹੀਂ, ਸਾਰਾ ਪਿੰਡ ਬੁੜ ਬੁੜ ਕਰਦਾ ਹੋਏਗਾ ਵੀ ਤੀਜੇ ਕਿਸੇ ਨੇ ਯਿਸੂ ਦੇ ਪਿੱਛੇ ਤੁਰੀਆਂ ਰਹਿੰਦੀਆਂ ਸੀ, ਨਾਲੇ ਲਾਜ਼ਰ ਵੀ ਤੁਰਿਆ ਰਹਿੰਦਾ ਸੀ, ਕਦੇ ਰੋਟੀਆਂ ਪਕਾ, ਕਦੇ ਘਰ ਚ ਬੰਦਗੀ ਕਰਾ, ਕਦੇ ਯਿਸੂ ਆ ਗਏ, ਕਦੇ ਯਿਸੂ ਚਲ ਗਏ, ਕਦੇ ਚੇਲੇ ਆ ਗਏ, ਕਦੇ ਲੋਕੀ ਆ ਗਏ, ਕਦੇ ਮੰਜੇ ਡਾਲੇ, ਪਰਾਠੇ ਪਕਾ ਲਏ। ਹੁਣ ਕੀ ਹੋਇਆ? ਲੋਕੀ ਤਾਨੇ ਮਾਰਦੇ ਨੇ, ਅਫਸੋਸ ਨਹੀਂ ਕਰਨ ਆਉਂਦੇ, ਤਾਨੇ ਮਾਰਨ ਆਉਂਦੇ ਨੇ। ਅੱਛਾ ਫੇ ਤੁਹਾਡਾ ਯਿਸੂ ਮਸੀਹ ਨਹੀਂ ਆਇਆ, ਤੁਹਾਡਾ ਪਾਦਰੀ ਨਹੀਂ ਆਇਆ? ਇਮਾਨ ਦੇ ਪੱਕੇ ਮੰਨਣ ਵਾਲੀ ਗੱਲ ਹੈ। ਇਮਾਨ ਦੇ ਪੱਕੇ ਜਿਹੜੇ ਹੁੰਦੇ ਨੇ, ਅਸੀਂ ਸਾਡੇ ਕੰਡਾ ਵੀ ਲੱਗ ਗਿਆ ਤੇ ਜੇ ਪਾਦਰੀ ਨਾ ਆਇਆ ਤੇ ਅਸੀਂ ਬੇਰੀ ਵਰਗਾ ਮੂੰਹ ਬਣਾ ਲੈਂਦੇ ਹਾਂ। ਕਿਉਂ? ਇਮਾਨ ਦੇ ਕੀ ਆ? ਕੱਚੇ ਆ ਇਮਾਨ ਦੇ। ਜੇ ਇਮਾਨ ਦੇ ਪੱਕੇ ਹੁੰਦੇ ਫਿਰ ਮਾਰਥਾ ਹੋਣਾ ਵਾਂਗ ਸਤਿਗੁਰ ਯਿਸੂ ਦੇ ਨਾਲ ਟ੍ਰੀਟ ਕਰਨਾ ਸੀ, ਇਵੇਂ ਮਿਲਣਾ ਸੀ। ਤਾਂ ਯਿਸੂ ਮਸੀਹ ਨੇ ਕੀ ਕਿਹਾ? ਦੱਸੋ ਲਾਜ਼ਰ ਨੂੰ ਰੱਖਿਆ ਕਿੱਥੇ ਹੈ? ਕਹਿੰਦੀ ਹੈ ਕਬਰ ਚ ਰੱਖਿਆ। ਯਿਸੂ ਮਸੀਹ ਕਹਿੰਦੇ ਚਲੋ ਚੱਲੀਏ, ਪਰ ਇੱਕ ਕੰਮ ਕਰੋ, ਕੀ ਕਰਦੇ ਹੋ? ਬੋਲੋ, ਪੱਥਰ ਪੱਥਰ ਹਟਾ ਦੋ, ਦਾਲ ਦੇ ਵਿੱਚ ਛੋਟੇ ਛੋਟੇ ਕੈਂਕਰ ਹੁੰਦੇ ਨੇ, ਕਿੰਨੇ ਜਾਣੇ ਉਹਨੂੰ ਬਿਨਾਂ ਚੁਗਣ ਤੋਂ ਖਾ ਲੈਂਦੇ ਆ।
ਦਾਲ ਬਣਾਉਣ ਤੋਂ ਪਹਿਲਾਂ ਅਸੀਂ ਉਹਨੂੰ ਕੀ ਕਰਦੇ ਹਾਂ? ਪੱਥਰ ਬਾਹਰ ਬੋਲੋ, ਦਾਲ ਨਹੀਂ ਖਾਂਦੇ। ਇੱਥੇ ਚਾਰ ਚਾਰ ਕੁਇੰਟਲ ਦਾਲ ਬਣਦੀ ਲੱਭਦੀ ਨਹੀਂ, ਅੱਜ ਤੁਸੀਂ ਬੋਲਦੇ ਨੀ ਜਿਵੇਂ ਤੁਸੀਂ ਕਦੇ ਦਾਲ ਨਹੀਂ ਖਾਧੀ ਹੁੰਦੀ। ਦਾਲ ਵਿੱਚੋਂ ਕੀ ਕੱਢਦੇ ਆ? ਪੱਥਰ ਕੀ ਕਰਦੇ ਆ? ਬਾਹਰ ਕੱਢਦੇ ਆ। ਤੇ ਜੇ ਕਿਤੇ ਅੱਖ ਚ ਪੈ ਜਾਵੇ, ਕੋਈ ਕੰਕਰ ਅੱਖ ਚ ਪੈ ਜਾਵੇ, ਫਿਰ ਕੀ ਕਰਦੇ ਆ? ਫਿਰ ਕੀ ਕਰਦੇ ਆ? ਬਾਹਰ ਕੱਢਦੇ, ਫਿਰ ਸਾਫ ਦਿਸਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਯਿਸੂ ਮਸੀਹ ਨੇ ਕੀ ਕਿਹਾ ਸੀ? ਬੋਲੋ, ਮੈਂ ਤਾਂ ਚੱਲ ਕੇ ਦੁਆਰੇ ਬਚਨਾਂ ਦੀ ਪਿਆਸ, ਮੈਨੂੰ ਪਿਆਸ ਬੁਝਾ ਦਿਓ। ਦਰਸ਼ ਆਪਣੇ ਦੀ ਝਲਕ ਦਿਖਾ ਦਿਓ। ਸ਼ਿਫਾ ਮੈਨੂੰ ਵੀ ਮਿਲੇ ਤੇਰੇ ਨਾਮ ਤੋਂ, ਚਰਨਾ ਨਾ ਲਾ ਲੋ। ਮੈਂ ਤਾਂ ਚੱਲ ਕੇ ਦੁਆਰੇ ਮੀਂਹ ਪਿੰਡ ਦੇ ਵੀ ਵਿੱਚ ਆ ਗਿਆ। ਲਾ ਲੋ ਯਿਸੂ ਜੀ, ਮੈਨੂੰ ਲਾ ਲੋ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ। ਚਰਨਾਂ ਦੇ ਨਾਲ ਲਾ ਲਓ ਯਿਸੂ ਜੀ। ਮੈਂ ਗੱਲ ਸੁਣਾ ਰਿਹਾ ਸੀ ਕਿ ਜਦੋਂ ਦੋ ਭੈਣਾਂ ਦਾ ਭਰਾ ਮਰ ਗਿਆ ਤੇ ਯਿਸੂ ਮਸੀਹ ਆਏ। ਯਿਸੂ ਮਸੀਹ ਕਿਹੜੇ ਲੋਕਾਂ ਨੂੰ ਚਰਨਾਂ ਨਾਲ ਲਾਉਂਦੇ ਨੇ? ਜਿਹੜੇ ਚੱਲ ਕੇ ਉਹਦੇ ਦਰ ਉੱਤੇ ਆਉਂਦੇ ਨੇ। ਕਈ ਵਾਰੀ ਅਸੀਂ ਜਾਂਦੇ ਦੁੱਖ ਦੀ ਘੜੀ ਵਿੱਚ, ਜਦੋਂ ਕੋਈ ਆਦਮੀ ਮਰ ਜਾਂਦਾ ਉੱਥੇ ਸਾਨੂੰ ਬੁਲਾਉਂਦੇ, ਆਓ ਜੀ ਆਖਰੀ ਉਹਦੀਆਂ ਰਸਮਾਂ ਦੇ ਲਈ ਆ ਕੇ ਪ੍ਰਾਰਥਨਾ ਕਰੋ। ਫਿਰ ਉਹ ਕੀ ਕਹਿੰਦੇ ਆ ਕੇ ਸਾਡੇ ਕੰਨ ਵਿੱਚ? ਕਹਿੰਦੇ ਪਾਸਟਰ ਜੀ, ਏਦਾਂ ਦੀ ਪ੍ਰਾਰਥਨਾ ਕਰੋ ਕਿ ਰੱਬ ਇਹਨੂੰ ਆਪਣੇ ਚਰਨਾਂ ਦੇ ਨਾਲ ਲਾ ਲਵੇ। ਹੁਣ ਸਾਡੇ ਕੰਮ ਤਾਂ ਨਹੀਂ ਨਾ ਰਿਹਾ, ਹੁਣ ਪਾਦਰੀ ਤੋਂ ਪ੍ਰਾਰਥਨਾ ਕਰਾ ਦਿਓ ਰੱਬ ਆਪਣੇ ਚਰਨਾਂ ਨਾਲ ਲਾ ਲਵੇ। ਉਹ ਕਹਿੰਦਾ ਮੈਨੂੰ ਵੀ ਨਹੀਂ ਚਾਹੀਦਾ। ਜਦੋਂ ਜਿਉਂਦਾ ਸੀ, ਜਦੋਂ ਤੁਹਾਡੇ ਕੰਮ ਦਾ ਸੀ, ਉਦੋਂ ਤੁਸੀਂ ਇਹਨੂੰ ਆਣ ਨਹੀਂ ਦਿੱਤਾ। ਉਦੋਂ ਤੁਸੀਂ ਕਹਿੰਦੇ ਸੀ ਸਾਡੇ ਕੰਮ ਬਹੁਤ ਹੈ, ਕੰਮ ਕਰੋ। ਉਦੋਂ ਅਸੀਂ ਕੰਮ ਵਿੱਚ ਫਸੇ ਹੁੰਦੇ ਆ ਤੇ ਅਸੀਂ ਪਰਮੇਸ਼ਵਰ ਦੇ ਵਚਨ ਦੀ ਪਰਵਾਹ ਨਹੀਂ ਕਰਦੇ। ਬਾਣੀ ਚ ਲਿਖਿਆ 6 ਦਿਨ ਕੀ ਕਰੋ? 6 ਦਿਨ ਕੀ ਕਰੋ ਤੇ 7ਵੇਂ ਦਿਨ ਕਿੱਥੇ ਆਓ? ਤੇ ਜੇ ਮੀਂਹ ਪੈਂਦਾ ਹੋਵੇ ਫਿਰ ਕੀ ਕਰੀਏ? ਫਿਰ ਵੀ ਆਓ। ਜੇ ਧੁੱਪ ਨਿਕਲੀ ਹੋਵੇ, ਕਿਉਂਕਿ ਮੈਂ ਕੀ ਦੇਣੀ ਚਾਹੁੰਦਾ ਹਾਂ? ਬਰਕਤ ਦੇਣੀ ਚਾਹੁੰਦਾ ਹਾਂ, ਮੈਂ ਬਰਕਤ ਦੇਣੀ ਚਾਹੁੰਦਾ ਹਾਂ, ਮੈਂ ਬਰਕਤ ਵਾਲਾ ਪਰਮੇਸ਼ਵਰ ਹਾਂ। ਜਦ ਯਿਸੂ ਮਸੀਹ ਕਬਰ ਤੇ ਗਏ ਤੇ ਪੱਥਰ ਹਟਾ ਦਿੱਤਾ, ਹੁਣ
ਬੋਲੋ ਪੱਥਰ ਤੇ ਬਹੁਤ ਭੀੜ ਇਕੱਠੀ ਹੋ ਗਈ ਹੋਣੀ ਆ ਬਈ ਯਿਸੂ ਮਸੀਹ ਆਏ ਆ ਔਰ ਲਾਜ਼ਰ ਕਬਰ ਦੇ ਅੰਦਰ ਆ ਔਰ ਚਾਰ ਦਿਨ ਤੋਂ ਮਰਿਆ ਪਿਆ ਅੰਦਰ ਤੇ ਯਿਸੂ ਮਸੀਹ ਗਏ ਉੱਥੇ ਲਿਖਿਆ ਯਿਸੂ ਮਸੀਹ ਦੇ ਅੰਸੂ ਆਏ ਉਹਨਾਂ ਦਾ ਪਿਆਰ ਦੇਖ ਕੇ ਯਿਸੂ ਮਸੀਹ ਦੀ ਅੱਖਾਂ ਦੇ ਵਿੱਚੋਂ ਅੰਸੂ ਆਏ ਤੇ ਯਿਸੂ ਮਸੀਹ ਨੇ ਕਿਹਾ ਲਾਜ਼ਰ ਕਹੋ ਇੱਦਾਂ ਉਂਗਲ ਕੱਢ ਕੇ ਲਾਜ਼ਰ ਸਲਾਬੀ ਆਵਾਜ਼ ਦੇ ਨਾਲ ਨਹੀਂ ਕੜਕ ਆਵਾਜ਼ ਦੇ ਨਾਲ ਕਬਰ ਚੋਂ ਬਾਹਰ ਆ ਹਾਲੇਲੂਇਆ ਅੱਜ ਜਿੰਨਿਆਂ ਦੇ ਲਾਜ਼ਰ ਕਬਰ ਦੇ ਵਿੱਚ ਨੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਯਿਸੂ ਮਸੀਹ ਨੇ ਨਾ ਅੱਜ ਬਾਹਰ ਆਉਣ ਵਾਲੇ ਆ ਜਦ ਯਿਸੂ ਮਸੀਹ ਨੇ ਕਿਹਾ ਲਾਜ਼ਰ ਕਬਰ ਚੋਂ ਬਾਹਰ ਆ ਤੇ ਬਾਣੀ ਦੱਸਦੀ ਹੈ ਲਾਜ਼ਰ ਸਮੇਤ ਕਫਨ ਉੱਠ ਕੇ ਬਾਹਰ ਆ ਗਿਆ ਇਹ ਮੇਰਾ ਯਿਸੂ ਮਸੀਹ ਹੈ ਇਹ ਮੇਰੇ ਯਿਸੂ ਮਸੀਹ ਦੀ ਤਾਕਤ ਹੈ ਭਾਵੇਂ ਕਿ ਭੈਣਾਂ ਨੇ ਇਹ ਉਮੀਦ ਰੱਖਿਆ ਸੀ ਬਈ ਕਿਆਮਤ ਨੂੰ ਯਿਸੂ ਨੇ ਕਿਹਾ ਕਿਆਮਤ ਨੂੰ ਜਿੰਦਾ ਹੋਊਗਾ ਪਰ ਯਿਸੂ ਮਸੀਹ ਨੇ ਕਿਹਾ ਜੀਵਨ ਤੇ ਕਿਆਮਤ ਕੀ ਆ ਮੈਂ ਹਾਂ ਔਰ ਜਦ ਯਿਸੂ ਮਸੀਹ ਨੇ ਕਿਹਾ ਉਸੇ ਵੇਲੇ ਕੌਣ ਜਿੰਦਾ ਹੋ ਗਿਆ ਲਾਜ਼ਰ ਜਿੰਦਾ ਹੋ ਗਿਆ ਅੱਜ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਜਿਹੜੀਆਂ ਪ੍ਰਾਰਥਨਾਵਾਂ ਅੱਜ ਤੁਸੀਂ ਕਰਦੇ ਹੋ ਜਿੱਥੇ ਤੁਸੀਂ ਫਸੇ ਹੋਏ ਹੋ ਚਾਹੇ ਉਹ ਕਰਜ਼ੇ ਨੇ ਬਿਮਾਰੀਆਂ ਨੇ ਬੱਚਿਆਂ ਦੀਆਂ ਸਮੱਸਿਆਵਾਂ ਨੇ ਵਿਦਰੋਹ ਨੇ ਅਦਾਲਤਾਂ ਨੇ ਵਕਾਲਤਾਂ ਨੇ ਅੱਜ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਯਿਸੂ ਮਸੀਹ ਦੇ ਨਾਂ ਵਿੱਚ ਤੁਸੀਂ ਉੱਥੇ ਸਫਲਤਾ ਪ੍ਰਾਪਤ ਕਰਦੇ ਹੋ ਪਰ ਇੱਕ ਗੱਲ ਚੇਤੇ ਰੱਖਣੀ ਹੈ ਯਿਸੂ ਮਸੀਹ ਨੇ ਕਿਹਾ ਤੁਹਾਨੂੰ ਵੇਖ ਕੇ ਮੈਨੂੰ ਸ਼ਰਮ ਨਾ ਆ ਜਾਏ ਜਦ ਯਿਸੂ ਉਸ ਪਿੰਡ ਵਿੱਚ ਗਏ ਜੇ ਭੈਣਾਂ ਨਾ ਆਉਂਦੀਆਂ ਕੁੰਡਾ ਨਾ ਖੋਲਦੀਆਂ ਸ਼ਾਇਦ ਉੱਥੇ ਯਿਸੂ ਮਸੀਹ ਨੂੰ ਸੰਗ ਆ ਜਾਂਦੀ ਕਿ ਆਹ ਮੇਰੇ ਵਿਸ਼ਵਾਸੀ ਬੰਦੇ ਆ ਜੇ ਕਿਤੇ ਕੋਈ ਮਾੜਾ ਕੰਮ ਸਾਡੇ ਨਾਲ ਹੋ ਜਾਏ ਤੇ ਅਸੀਂ ਯਿਸੂ ਦੇ ਪਿਆਰ ਤੋਂ ਪਿੱਛੇ ਹੋ ਜਾਈਏ ਆਪਾਂ ਨਹੀਂ ਪ੍ਰਾਰਥਨਾ ਕਰਨੀ ਬਈ ਕਿਉਂ ਸਾਡਾ ਕੰਮ ਨਹੀਂ ਹੋਇਆ ਚਰਚ ਨਹੀਂ ਆਉਂਦੇ ਸਾਡਾ ਕੰਮ ਨਹੀਂ ਹੋਇਆ ਤਾਂ ਨਹੀਂ ਆਉਂਦੇ ਅਸੀਂ ਨਹੀਂ ਆਉਣਾ ਕਹਿੰਦਾ ਬਪਤਿਸਮਾ ਲੈ ਤੌਬਾ ਕੀਤੀ ਨੇਚਾ ਕਰਨ ਵਾਲੇ ਬੰਦੇ ਗੈਰ ਭਾਸ਼ਾ ਬੋਲਣ ਵਾਲੇ ਬੰਦੇ ਆਰਾਮ ਲੈਣ ਵਾਲੇ ਬੰਦੇ ਕਿਤੇ ਮੁਕਤੀ ਤੋਂ ਵਾਂਝੇ ਨਾ ਰਹਿ ਜਾਣ ਤਾਂ ਪ੍ਰਚਾਰਕਾਂ ਦੀ ਲੋੜ ਹੈ ਕਿਤੇ ਉਹ ਮੁਕਤੀ ਤੋਂ ਬਾਹਰ ਨਾ ਹੋ ਜਾਣ ਬਈ ਮੁਕਤੀ ਪਾਉਣ ਹੀ ਨਾ ਪਰਮੇਸ਼ਰ ਦੇ ਨਾਲ ਉਸ ਰਾਜ ਦੇ ਵਿੱਚ ਕਿਤੇ ਵੜਨ ਹੀ ਨਾ ਯਿਸੂ ਮਸੀਹ ਦੇ ਨਾਂ ਵਿੱਚ ਮੁਕਤੀ ਹੈ ਕਿਹਦੇ ਨਾਮ ਵਿੱਚ ਮੁਕਤੀ ਹੈ ਬੋਲੋ ਪ੍ਰਕਾਸ਼ ਦੀ ਪੋਥੀ 21 ਅਧਿਆਇ ਦੀ 8 ਆਇਤ ਵਿੱਚ ਕੀ ਲਿਖਿਆ ਪੜ੍ਹੀਏ ਜਰਾ ਸਭ ਤੋਂ ਪਹਿਲਾਂ ਨਰਕਾਂ ਨੂੰ ਕਿਹੜੇ ਬੰਦਿਆਂ ਨੇ ਜਾਣਾ ਪਤਾ ਕਿਸੇ ਨੂੰ ਸਭ ਤੋਂ ਪਹਿਲਾਂ ਨਰਕਾਂ ਨੂੰ ਕਿਹੜੇ ਬੰਦੇ ਜਾਣਗੇ ਧਿਆਨ ਦੇ ਨਾਲ ਸੁਣੋ ਜਰਾ ਬਾਈਬਲ ਚ ਕੀ ਲਿਖਿਆ ਪੜ੍ਹ ਬਈ ਪਰ ਡਰਾਕਲਾ ਹਾਂ ਬੇਪ੍ਰਤੀਤੀਆਂ ਬਸ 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 ਪਹਿਲਾ ਨੰਬਰ ਕਿਹਨਾਂ ਦਾ ਡਰਾਕਲਾ ਦਾ ਅੱਜ ਨਹੀਂ ਚਰਚ ਨੂੰ ਜਾਣਾ ਕਿਉਂ ਕਿਉਂਕਿ ਗਵਾਂਢੀਆਂ ਨੇ ਕਹਿਣਾ ਇਹਨਾਂ ਨੂੰ ਮੀਂਹ ਪੈਂਦੇ ਜੀ ਚੈਨ ਨਹੀਂ ਆਉਂਦੀ ਘਰ ਨਹੀਂ ਬਹਿੰਦੇ ਗਵਾਂਢੀਆਂ ਤੋਂ ਡਰ ਗਏ ਆਏ ਨਹੀਂ ਚਰਚ ਇਹਦਾ ਮਤਲਬ ਸਾਡੇ ਅੰਦਰ ਕੀ ਹੈ ਡਰ ਤੇ ਬਾਈਬਲ ਕੀ ਕਹਿੰਦੀ ਆ ਨਰਕਾਂ ਨੂੰ ਪਹਿਲਾਂ ਕਿਹਨਾਂ ਨੇ ਜਾਣਾ ਡਰਾਕਲਾਂ ਨੇ ਬੇਪ੍ਰਤੀਤੀਆਂ ਨੇ ਕਿਹਨਾਂ ਨੇ ਜਾਣਾ ਬੇਪ੍ਰਤੀਤੇ ਕੌਣ ਹੈ ਜੇ ਉਹਨਾਂ ਦੀਆਂ ਭੈਣਾਂ ਕਹਿੰਦੀਆਂ ਲਾਜ਼ਰ ਦੀਆਂ ਭੈਣਾਂ ਸਤਿਗੁਰੂ ਯਿਸੂ ਜੀ ਨੂੰ ਕਹਿੰਦੀਆਂ ਗੁਰੂ ਜੀ ਆਪਾਂ ਕਬਰ ਤੇ ਨਹੀਂ ਜਾਣਾ ਆਪਾਂ ਘਰ ਨੂੰ ਚੱਲਦੇ ਹਾਂ ਕਿਉਂ
ਲੋਕ ਪੁੱਛਣਾ ਕਰਨਗੇ ਘਰ ਬਹਿ ਕੇ ਆਪਾਂ ਚਾਹ ਪਾਣੀ ਪੀਂਦੇ ਹਾਂ ਨਾਲੇ ਕੋਈ ਅਫਸੋਸ ਕਰਦੇ ਆ ਜਾਓ। ਉਹਨਾਂ ਨੂੰ ਕੀ ਪਤਾ ਸੀ ਕਿ ਯਿਸੂ ਕਬਰ ਤੇ ਜਾ ਰਹੇ ਤੇ ਮੁਰਦਾ ਜਿੰਦਾ ਹੋ ਜਾਏਗਾ, ਉਹਨਾਂ ਨੂੰ ਕੀ ਪਤਾ ਸੀ ਭਰਾ ਜਿੰਦਾ ਹੋ ਜਾਊਗਾ। ਪਰ ਜਿਵੇਂ ਗੁਰੂ ਨੇ ਕਿਹਾ ਉਹਨਾਂ ਨੇ ਕੀਤਾ। ਜੇ ਗੁਰੂ ਨੇ ਕਿਹਾ ਚਲੋ ਕਬਰ ਤੇ ਚੱਲਦੇ ਹਾਂ, ਉਹ ਕਹਿੰਦੀਆਂ ਠੀਕ ਹੈ ਗੁਰੂ ਜੀ ਚਲੋ ਕਬਰ ਤੇ ਚੱਲਦੇ ਹਾਂ। ਇੱਥੇ ਵਿਸ਼ਵਾਸੀ ਨੂੰ ਕਹੋ ਉਹ ਮੰਨਦਾ ਨਹੀਂ, ਪਹਿਲਾਂ ਦੱਸੋ ਕੀ ਕਰਨਾ ਆਪਾਂ, ਪਹਿਲਾਂ ਸਟੋਰੀ ਪੂਰੀ ਦੱਸੋ, ਪਿਕਚਰ ਬਣਾਓ ਪਹਿਲਾਂ। ਪਹਿਲਾਂ ਅਸੀਂ ਆਪਣੀ ਪਰਵਾਹ ਕਰਦੇ ਹਾਂ, ਪਰਮੇਸ਼ਵਰ ਦੇ ਵਚਨ ਦੀ ਪਰਵਾਹ ਨਹੀਂ ਕਰਦੇ, ਪਰਮੇਸ਼ਵਰ ਦੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ। ਸਾਨੂੰ ਪਹਿਲਾਂ ਆਪਣੀ ਇੱਜ਼ਤ ਦੀ ਹੁੰਦੀ ਹੈ, ਸਾਡੀ ਇੱਜ਼ਤ ਕਿੱਦਾਂ ਬਣੂਗੀ। ਕਈ ਬੰਦੇ ਜਿੱਦ ਕਰਦੇ ਆ, ਜਿੱਦ ਅੜੀ ਕਰਦੇ ਘੋੜੇ ਵਾਲੀ, ਉਹਨਾਂ ਨੂੰ ਮਨਾਉਣਾ ਪੈਂਦਾ ਜਾ ਕੇ, ਫਿਰ ਉਹ ਜੋ ਮਰਜ਼ੀ ਕਹਿਣ, ਜਿੰਨੀਆਂ ਮਰਜ਼ੀ ਗੋਲੀਆਂ ਚਲਾਉਣ, ਜਿੰਨੇ ਮਰਜ਼ੀ ਸ਼ਬਦ ਬੋਲਣ ਪੁੱਠੇ ਸਿੱਧੇ, ਫਿਰ ਬੰਦੇ ਝੁੱਕ ਕੇ ਉਹਨਾਂ ਨੂੰ ਮਨਾਉਂਦੇ ਨੇ, ਭਾਈ ਏਦਾਂ ਨਹੀਂ ਏਦਾਂ। ਕਿਉਂ ਮਨਾਉਂਦੇ ਨੇ? ਉਹ ਤੁਹਾਨੂੰ ਮੁਕਤੀ ਦੇ ਵਾਰਸ ਬਣਾਉਣਾ ਚਾਹੁੰਦੇ ਨੇ। ਬਾਣੀ ਚ ਲਿਖਿਆ ਪਰਮੇਸ਼ਰ ਆਪਣੇ ਲੋਕਾਂ ਨੂੰ ਭੇਜ ਕੇ ਤੁਹਾਡੀ ਮਿੰਨਤ ਕਰਦਾ ਹੈ, ਮਿੰਨਤ ਕਰਦਾ ਉਹ ਸਾਡੀ। ਦੇਖੋ ਸਹੀ ਅਸੀਂ ਬੈਠੇ ਕਿੱਥੇ ਆ। ਜਦੋਂ ਰੱਬ ਸਾਡੀ ਮਿੰਨਤ ਕਰਦਾ ਆਪਣੇ ਬੰਦਿਆਂ ਨੂੰ ਭੇਜ ਕੇ, ਅਸੀਂ ਹੈ ਕੀ? ਸਾਨੂੰ ਦੌੜੇ ਆਉਣਾ ਚਾਹੀਦਾ ਰੱਬ ਦੇ ਘਰ ਵਿੱਚ, ਕਿਉਂਕਿ ਉਹਦਾ ਹੁਕਮ ਹੈ, ਉਹਦਾ ਫਰਮਾਨ ਹੈ। ਆ ਤਿੰਨ ਦਿਨ ਹੋਏ ਮੀਂਹ ਪੈਂਦੇ ਨੂੰ, ਸਾਰੇ ਤੌਬਾ ਤੌਬਾ ਕਰਦੇ ਪਏ ਨੇ, ਉਹਦਾ ਰੌਲੀ ਪਾਈ ਸੀ ਪਾਣੀ ਮੁੱਕ ਚੱਲਿਆ। ਤਿੰਨ ਦਿਨ ਹੋਏ ਆ ਸਿਰਫ, ਤੇ ਕਈ ਅਰਦਾਸਾਂ ਵੀ ਕਰਨ ਲੱਗ ਪਏ ਹੋਣੇ, ਮੇਰੇ ਰੱਬਾ ਮੀਂਹ ਬੰਦ ਕਰ ਦੇ। ਕਈ ਕਹਿੰਦੇ ਹੋਣੇ ਅੱਜ ਪਾਦਰੀ ਨੂੰ ਕਹਿ ਕੇ ਆਵਾਂਗੇ ਜੀ ਦੋ ਦਿਨ ਹੋਰ ਪੈ ਲੈਣ ਦਿਓ, ਫਿਰ ਬੰਦ ਕਰਾ ਦਿਓ, ਜਿਵੇਂ ਪਾਦਰੀ ਦੇ ਹੱਥ ਚ ਸਵਿੱਚ ਲੱਗਿਆ ਹੁੰਦਾ। ਤੇ ਬਾਰਿਸ਼ ਨੂੰਹ ਦੇ ਸਮੇਂ ਵੀ ਹੋਈ ਸੀ। ਬਾਰਿਸ਼ ਜਦੋਂ ਆਉਂਦੀ ਹੈ, ਰੱਬ ਨੂੰ ਪਤਾ ਨਹੀਂ ਬਾਰਿਸ਼ ਹੋ ਰਹੀ ਹੈ, ਆਪੇ ਹੋਈ ਜਾਂਦੀ ਹੈ। ਰੱਬ ਨੂੰ ਪਤਾ ਹੈ, ਉੱਤੋਂ ਬਗੈਰ ਥੋੜੀ ਹੋ ਰਹੀ ਹੈ। ਕਹਿੰਦਾ ਡਰਾਕਲ ਆ, ਡਰਾਕਲ ਕੌਣ ਨੇ? ਜਿਹੜੇ ਖੁਦਾ ਦਾ ਵਚਨ ਨਹੀਂ ਕਿਸੇ ਨੂੰ ਦੱਸ ਪਾਉਂਦੇ, ਉਹ ਆ ਡਰਾਕਲ। ਇਹ ਆਪਣੇ ਚਿੱਤੋਂ ਬਚਦਾ ਇਹ ਬੰਦਾ। ਉਹ ਕਹਿੰਦਾ ਬਚਣਾ ਬੁਚਣਾ ਨਹੀਂ ਹੁਣ ਹੈਗਾ, ਹੁਣ ਤਾਂ ਮੋਹਰੇ ਵੀ ਗੋਲੀ ਤੇ ਪਿੱਛੇ ਵੀ, ਤੇ ਫੈਸਲਾ ਤੁਸੀਂ ਕਰਨਾ ਛਾਤੀ ਚ ਖਾਣੀ ਕਿ ਪਿੱਠ ਚ। ਵਿਸ਼ਵਾਸੀਓ ਜਾਗੋ, ਜਾਗਣਾ ਪਏਗਾ, ਫੈਸਲਾ ਕਰਨਾ ਪਏਗਾ। ਮੈਂ ਤੇਰੇ ਦਰ ਤੇ ਆਇਆ ਆ, ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਚਰਨਾਂ ਦੇ ਨਾਲ ਲਾ ਲਿਓ। ਕਹਿੰਦਾ ਕੰਮ ਚੰਗੇ ਕਰ, ਮੈਨੂੰ ਸ਼ਰਮ ਨਾ ਆਵੇ ਤੇਰੇ ਤੋਂ, ਚਰਨਾਂ ਨਾਲ ਨਹੀਂ, ਮੈਂ ਤੈਨੂੰ 1000 ਖਾਲਸ ਰਾਜ ਵਿੱਚ ਲੈ ਕੇ ਜਾਵਾਂਗਾ, ਤੂੰ ਮੇਰੇ ਰਾਜ ਵਿੱਚ ਪ੍ਰਵੇਸ਼ ਕਰੇਗਾ, ਕੰਮ ਚੰਗੇ ਕਰ। ਕਹਿੰਦਾ ਡਰਾਕਲਾਂ ਤੇ ਬੇਪਰਤੀਤਿਆਂ, ਜੇ ਅੱਜ ਕਿਸੇ ਨੂੰ ਕਹਿ ਦੋ ਹਾਂ ਆਪਾਂ ਦੁਆ ਕਰਦੇ ਹਾਂ, ਉਹ ਕਹਿੰਦਾ ਦੁਆ ਨਹੀਂ ਜੀ, ਮੇਰੇ ਉੱਤੇ ਹੱਥ ਰੱਖੋ, ਦੋਨੇ ਹੱਥ ਰੱਖੋ, ਫਿਰ ਕਹੂਗਾ, ਫਿਰ ਕਹੂਗਾ ਕਲੀਸੀਆ ਚ ਮੇਰੇ ਲਈ ਦੁਆ ਕਰਾਓ, ਫਿਰ ਕਲੀਸੀਆ ਨੂੰ ਅਨਾਊਂਸ ਕਰੋ ਮੇਰੇ ਲਈ ਵਰਤ ਰੱਖੇ। ਆਹ ਇਮਾਨ ਹੈ ਸਾਡੇ। ਅਸੀਂ ਕੋਈ ਕੰਮ ਸਿੱਧਾ ਨਾ ਕਰੀਏ, ਕਲੀਸੀਆ ਨੂੰ ਭੁੱਖਿਆ ਮਾਰੋ। ਸਾਨੂੰ ਪਰਮੇਸ਼ਵਰ ਦੇ ਕਾਨੂੰਨ ਦੇ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਮਤੀ 16 ਦੇ ਵਿੱਚ ਜਾ ਕੇ ਦੇਖੋ ਕੀ ਲਿਖਿਆ ਪ੍ਰਭੂ ਦਾ ਵਚਨ, ਉਹਦੀ 17 ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਕੀ ਹੋਣਗੇ,
ਉੱਚੀ ਬੋਲੋ ਬਈ। ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਨਿਸ਼ਾਨ ਹੋਣਗੇ। ਕਿੰਨੇ ਜਾਣੇ ਨੇਚਾ ਕਰਦੇ ਆ? ਪ੍ਰਚਾਰਕ ਤਾਂ ਥੋੜੇ ਹੀ ਸੀ, ਨੇਚਾ ਕਿੰਨੇ ਬੰਦੇ ਕਰਦੇ ਆ? ਕੀ ਨੇਚਾ ਕਰਦੇ ਆ? ਯੀਸੂ ਮਸੀਹ ਪਰਮੇਸ਼ਵਰ ਦਾ ਕੀ ਹੈ? ਪੁੱਤਰ ਹੈ। ਹਾਲੇਲੂਇਆ। ਔਰ ਯੀਸੂ ਮਸੀਹ ਦੀ ਧਾਰਮਿਕਤਾ ਕਰਕੇ ਅਸੀਂ ਕੀ ਹਾਂ? ਬੋਲੋ ਬੋਲੋ, ਮੈਂ ਧਰਮੀ ਹਾਂ, ਮੈਂ ਪੱਕੀ ਇੱਟ ਹਾਂ, ਮੈਂ ਮਜ਼ਬੂਤ ਹਾਂ। ਹਾਲੇਲੂਇਆ। ਮੈਂ ਉਹਨਾਂ ਲੋਕਾਂ ਵਾਂਗੂ ਉਲਾਂਭੇ ਦੇਣ ਵਾਲਾ ਨਹੀਂ ਹਾਂ, ਉਲਾਂਭੇ ਦੇਣ ਵਾਲੀ ਨਹੀਂ ਹਾਂ। ਅਸੀਂ ਰੱਬ ਨੂੰ ਕੋਈ ਉਲਾਂਭਾ ਨਹੀਂ ਦੇਣਾ। ਅਸੀਂ ਕਹਿਣਾ, ਪ੍ਰਭੂ ਸਮਾਂ ਨਜ਼ਦੀਕ ਆਣ ਦਿਓ ਤਾਂ ਕਿ ਅਸੀਂ ਇਹ ਕਰ ਸਕੀਏ। ਸਹੀ ਸਮਾਂ ਜਦੋਂ ਆ ਗਿਆ, ਪਰਮੇਸ਼ਵਰ ਨੇ ਆਪਣੇ ਆਪ ਕਿਰਪਾ ਸਾਡੇ ਉੱਤੇ ਕਰਨੀ ਹੈ। ਅਸੀਂ ਆਪਣੇ ਆਪ ਉੱਥੇ ਪਹੁੰਚ ਜਾਣਾ। ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਕਿਹੜਾ ਨਿਸ਼ਾਨ? ਮੇਰਾ ਨਾਮ ਲੈ ਕੇ ਹੌਲੀ ਬੋਲਦੇ ਆ, ਡਰਦੇ ਲੱਗਦੇ ਆ। ਮੇਰਾ ਨਾਮ ਲੈ ਕੇ ਕਿਹਨਾਂ ਨੂੰ ਨਾਮ ਲੈ ਕੇ? ਇਹਦਾ ਮਤਲਬ ਸਾਨੂੰ ਇਹ ਕਹਿਣਾ ਪਊਗਾ, ਯੀਸੂ ਮਸੀਹ ਦੇ ਨਾਂ ਜਦੋਂ ਵਿੱਚੋਂ ਬਾਹਰ ਨਿਕਲ ਜਾ ਤੇ ਕਹਿਣਾ ਕਿੱਦਾਂ ਪੈਣਾ? ਪਹਿਲੀ ਗੱਲ ਕੀ ਹੈ? ਕਿਹਦੇ ਨਾਲ ਕਹਿਣਾ ਪੈਣਾ? ਬੋਲੋ, ਨੇਚਾ ਨਾਲ। ਕੀ ਕਹਿਣਾ ਪੈਣਾ? ਯੀਸੂ ਮਸੀਹ ਦੇ ਨਾਂ ਚ ਕੀ ਕਰੋ ਤੇ ਕੀ ਹੋ ਜਾਊਗਾ? ਨਿਸ਼ਾਨ ਹੋ ਜਾਊਗੇ ਸਾਡੇ ਨਾਲ ਖੜੇ। ਕਿੰਨੇ ਜਾਣੇ ਚਾਹੁੰਦੇ ਸਾਡੇ ਨਾਲ ਨਿਸ਼ਾਨ ਖੜੇ ਹੋ ਜਾਣ? ਕੀ ਬਾਤ ਹੈ! ਕਹਿੰਦਾ ਇਸੇ ਤੋਂ ਲੋਕੀ ਜਾਣਨਗੇ ਤੁਸੀਂ ਮੇਰੇ ਕੀ ਆ। ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਉਹ ਮੇਰਾ ਨਾਮ ਲੈ ਕੇ ਉਹ ਨਵੀਆਂ ਨਵੀਆਂ, ਅਸੀਂ ਤਾਂ ਪੁਰਾਣੀਆਂ ਬੋਲੀ ਜਾਂਦੇ ਹਾਂ ਅਜੇ। ਅਸੀਂ ਤਾਂ ਬੋਲੋ ਪੁਰਾਣੀਆਂ ਬੋਲੀ ਜਾਂਦੇ ਹਾਂ। ਕਿੰਨੇ ਬੰਦੇ ਹਿੰਦੀ ਗਾਣੇ ਗਾਉਂਦੇ ਆ, ਪੰਜਾਬੀ ਗਾਣੇ ਗਾਉਂਦੇ ਆ? ਇਹੋ ਜਿਹਾ ਜੇ ਪਾਣੀ ਦਾ ਡੱਬਾ ਪਾਉਣਾ ਹੋਵੇ ਜਿੰਨਾ ਚਿਰ ਗਾਣਾ ਨਾ ਗਾਵੇ ਨਹਾਜ ਨਹੀਂ ਹੁੰਦਾ ਬੰਦੇ ਤੋਂ, ਪਹਿਲਾਂ ਗਾਉਣਾ ਪੈਂਦਾ ਤੇ ਗਾਉਂਦਾ ਕੀ ਆ? ਉਹ ਨਵੇਂ ਗਾਣੇ ਗਾਉਂਦਾ। ਯੇਸੂ ਨਾਮ ਕੀ ਜੈ ਜੈ ਹੋ, ਓ ਯੇਸੂ ਨਾਮ ਕੀ ਜੈ ਜੈ ਹੋ। ਗਾਓ ਤਾਂ ਯੇਸੂ ਨਾਮ। ਏਦਾਂ ਨਵੇਂ ਗਾਣੇ ਗਾਉਣੇ ਪੈਣੇ, ਪੁਰਾਣੇ ਗਾਣੇ ਬੋਲੋ, ਪੁਰਾਣੇ ਗਾਣੇ ਬੰਦ ਤੇ ਨਵੇਂ। ਉਹ ਕਹਿੰਦਾ ਨਵੀਆਂ ਨਵੀਆਂ ਕੀ ਬੋਲੋਗੇ? ਬੋਲੀਆਂ ਪਹਿਲਾਂ ਕਦੇ ਕਿਸੇ ਨੇ ਕਿਹਾ ਸੀ ਯੀਸੂ ਮਸੀਹ ਦੇ ਨਾਂ ਚ ਵੀ ਭੂਤ ਨਿਕਲ ਜਾ ਤੇ ਇਹ ਕੀ ਆ? ਨਵੀਂ ਭਾਸ਼ਾ ਹੈ ਨਾ, ਨਵੀਂ ਬੋਲੀ ਹੈ ਨਾ, ਇਹ ਕੀ ਹੈ? ਇਹ ਨਵੀਂ ਬੋਲੀ ਹੈ, ਨਵੀਆਂ ਬੋਲੀਆਂ। ਮੈਂ ਯੀਸੂ ਮਸੀਹ ਦੇ ਨਾਂ ਚ ਸਵਰਗ ਦੂਤਾਂ ਨੂੰ ਬੁਲਾਉਂਦਾ ਹਾਂ, ਇਹ ਕੀ ਆ? ਬੰਦੇ ਹੈਰਾਨ ਹੋਣਗੇ ਵੀ ਆਹ ਕਿਹੜੀ ਭਾਸ਼ਾ, ਸਵਰਗਦੂਤਾਂ ਨੂੰ ਬੁਲਾ ਰਿਹਾ, ਕਦੇ ਭੂਤਾਂ ਨੂੰ ਕੱਢ ਰਿਹਾ, ਕਦੇ ਸਵਰਗਦੂਤ ਮੇਰੇ ਚਾਰ ਚੁਫੇਰੇ ਡੇਰਾ ਲਾ ਕੇ ਬੈਠੇ ਆ, ਬੁਰੀਆਂ ਬਲਾਵਾਂ ਤੋਂ ਬਚਾਉਂਦੇ ਆ। ਹੈ ਨਵੀਆਂ ਬੋਲੀਆਂ ਕਿ ਨਹੀਂ? ਫਿਰ ਪ੍ਰਾਰਥਨਾ ਕਰਦਾ, ਇੱਦਾਂ ਨਹੀਂ ਕਹਿੰਦਾ ਹੈਗਾ, ਫਿਰ ਪ੍ਰਾਰਥਨਾ ਕਿੱਦਾਂ ਕਰਦਾ? ਹੁੰਦਾ ਲਾ ਰੇ ਬੇਮਾ ਸੋ ਸ਼ੰਦਾ ਲਾ ਰਾ ਬਾਮਾ ਸਾਰੀ ਕੇ ਨਾ ਸੋ, ਹੁੰਦਾ ਲਾ ਰਾ ਬਾਮਾ ਸੋ। ਨਵੀਆਂ ਬੋਲੀਆਂ ਨਹੀਂ ਗਈਆਂ ਇਹ ਕੀ ਆ? ਬੋਲੋ ਅਸੀਂ ਕਿਹੜੀ ਬੋਲੀ ਜਾਂਦੇ ਹਜੇ? ਅਸੀਂ ਤਾਂ ਪੁਰਾਣੀਆਂ ਬੋਲੀ ਜਾਂਦੇ ਹਾਂ, ਪੁਰਾਣੇ ਅੱਖਰ। ਬਾਣੀ ਚ ਲਿਖਿਆ, ਧੰਨ ਹੈ ਉਹ ਮਨੁੱਖ ਜਿਹੜਾ ਮਖੌਲੀਆਂ ਦੀ ਜੁੰਡੀ ਵਿੱਚ। ਵਾਹ,
ਉੱਥੇ ਜਾ ਕੇ ਬੰਦਾ ਬੋਲਦਾ ਬੋਲੀਆਂ। ਇਸ ਕਰਕੇ ਉਹਨੇ ਕੀ ਕਰਤਾ, ਕੱਟ ਕਰਤਾ, ਬੰਦ ਕਰਤਾ, ਕਹਿੰਦਾ ਬੋਲਣੀਆਂ ਨੀ, ਪੁਰਾਣੀਆਂ ਨੀ ਬੋਲਣੀਆਂ। ਕੀ ਬੋਲਣਾ? ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਉਹ ਨਵੀਆਂ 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 ਬੋਲੀਆਂ ਕਿੱਥੋਂ ਆਇਆ? ਜੈ ਮਸੀਹ ਦੀ। ਓਏ ਇਹ ਕੀ ਆ? ਨਹੀਂ ਨਹੀਂ, ਸਤਿ ਸ੍ਰੀ ਅਕਾਲ। ਗੱਲ ਸਮਝ ਰਹੇ? ਹਾਲੇਲੂਯਾ! ਇਹ ਨਵਾਂ ਅੱਖਰ ਹੀ ਹੈ। ਇਹ ਕੀ ਆ? ਨਵਾਂ ਅੱਖਰ ਹੈ। ਤੇ ਬਾਣੀ ਕੀ ਕਹਿੰਦੀ? ਤੁਸੀਂ ਕੀ ਕਰੋਗੇ? ਗੋਡ ਬਲੈਸ ਯੂ। ਇਹ ਕੀ ਆ? ਨਵੀਆਂ ਬੋਲੀਆਂ। ਨਵੀਆਂ ਬੋਲੀਆਂ ਬੋਲਣੀਆਂ ਅਸੀਂ। ਕਿਹੜੀਆਂ ਬੋਲੀਆਂ ਬੋਲਣੀਆਂ? ਬੋਲੋ। ਇਹ ਮੰਗੋਗੇ ਤਾਂ ਮਿਲਣੀਆਂ। ਕੀ ਕਰੋਗੇ? ਬਪਤਿਸਮਾ। ਇਹ ਕੀ ਆ? ਨਵਾਂ ਅੱਖਰ ਹੈ, ਨਵੀਆਂ ਬੋਲੀਆਂ। ਪੁਰਾਣੀਆਂ ਬੋਲੀਆਂ ਕੀ ਕਰਦੇ ਹੋ? ਪੁਰਾਣੀਆਂ ਬੋਲੀਆਂ ਬੋਲੀਆਂ ਪੁਰਾਣੀਆਂ ਬੰਦ ਕਰ ਦਿਓ, ਨਵੀਆਂ ਬੋਲੀਆਂ ਬੋਲਣੀਆਂ ਸ਼ੁਰੂ ਕਰ ਦਿਓ। ਫਿਰ ਕੀ ਲਿਖਿਆ? ਉਹ ਸੱਪਾਂ ਨੂੰ ਚੁੱਕ ਲੈਣਗੇ ਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਉਹਨਾਂ ਦਾ। ਸੁਣੋ ਵਿਸ਼ਵਾਸੀਓ, ਸ਼ਰਤ ਲਾ ਕੇ ਜ਼ਹਿਰ ਨਹੀਂ ਪੀਣਾ ਵੀ ਲਿਆਓ ਮੈਨੂੰ ਜ਼ਹਿਰ ਪਿਲਾਓ, ਮੈਂ ਨਹੀਂ ਮਰਨਾ, ਮਰ ਜਾਣਾ ਇੱਦਾਂ। ਏਦਾਂ ਨਹੀਂ, ਪਰਖ ਨਾ ਕਹਿੰਦਾ ਮੈਨੂੰ। ਜੇ ਤੂੰ ਕਿਤੇ ਗਿਆ ਤੇ ਤੈਨੂੰ ਮਾਰਨਾ ਚਾਹੁੰਦੇ ਨੇ ਤੇ ਤੈਨੂੰ ਜ਼ਹਿਰ ਦੇ ਦੇਣ, ਤੂੰ ਘਰੋਂ ਆ ਜਾਵੇਂ, ਉਹ ਮਗਰੋਂ ਸੁੱਖਾ ਮਨਾਉਂਦੇ ਬਾਅਦ ਚ ਸੁਨੇਹਾ ਆਉਣ ਵਾਲਾ ਹੀ ਆ, ਸੁਨੇਹਾ ਆਉਣ ਵਾਲਾ ਹੀ ਆ। 100 ਸਾਲ ਤੱਕ ਸੁਨੇਹਾ ਨਹੀਂ ਆਉਣਾ, ਯਾਦ ਰੱਖ ਲਓ। ਕਿਉਂ ਨਹੀਂ ਆਉਣਾ? ਕਿਉਂਕਿ ਅਸੀਂ ਕੀ ਕਰਦੇ ਹਾਂ? ਬੋਲੋ, ਅਸੀਂ ਕੀ ਕਰਦੇ ਹਾਂ? ਜਿੱਦਾਂ ਦੀ ਨੇਚਰ ਤੁਸੀਂ ਬਣਾਓਗੇ ਉਦਾਂ ਦੇ ਕੰਮ ਸ਼ੁਰੂ ਹੋ ਜਾਣੇ ਆ। ਫਿਰ ਕਹਿੰਦਾ ਨੇਚਾ ਕਰਨ ਵਾਲਿਆਂ ਦੇ ਨਾਲ ਨਾਲ ਉਹ ਰੋਗੀਆਂ ਤੇ ਹੱਥ ਰੱਖਣਗੇ। ਤਾਂ ਲਿਖਿਆ ਵੀ ਪਾਦਰੀ ਹੱਥ ਰੱਖੂਗੇ ਤੇ ਰੋਗੀ ਚੰਗੇ ਹੋਣੇ। ਬੋਲੋ, ਕੌਣ ਹੱਥ ਰੱਖੂਗਾ? ਬੋਲੋ ਬੋਲੋ ਵਿਸ਼ਵਾਸੀ, ਕੌਣ? ਪਾਦਰੀ ਨਹੀਂ, ਕੌਣ ਹੱਥ ਰੱਖੂਗਾ? ਅਸੀਂ ਕੀ ਆ? ਉਹ ਕਹਿੰਦਾ ਮੈਨੂੰ ਸੰਗ ਨਾ ਹੋਵੇ। ਫਿਰ ਹੁਣ ਸੁਣ ਲਓ ਧਿਆਨ ਨਾਲ, ਇਹ ਵਿਸ਼ਵਾਸੀਆਂ ਦੀ ਗੱਲ ਹੈ, ਪਾਦਰੀਆਂ ਦੀ ਨਹੀਂ ਕੀਤੀ ਹਜੇ। ਇਹ ਤਾਂ ਵਿਸ਼ਵਾਸੀਆਂ ਦੇ ਕੰਮ ਨੇ। ਉਹ ਪੁੱਛੂਗਾ ਇੱਧਰ ਆ, ਭੂਤ ਕੱਢਿਆ ਕੋਈ? ਨਹੀਂ ਨਹੀਂ, ਮੈਂ ਤਾਂ ਆਪ ਬਹੁਤ ਡਰਦਾ ਸੀ। ਉਹ ਕਹਿੰਦਾ ਮੈਂ ਤੈਨੂੰ ਡਰਦਾ ਨਹੀਂ, ਕਿਹੜਾ ਆਤਮਾ ਦਿੱਤਾ? ਹੁਣ ਬੋਲੀ ਜਾਇਓ ਜਲਦੀ ਜਲਦੀ, ਸਮਾਂ ਵੀ ਲੱਗ ਕੇ ਆ ਗਿਆ ਮੇਰਾ, ਬੰਦ ਕਰਨਾ ਪੈਣਾ। ਉਹ ਭੂਤ ਕੱਢਿਆ ਕੋਈ? ਨਹੀਂ ਨਹੀਂ ਜੀ, ਮੈਂ ਆਪ ਹੀ ਬਹੁਤ ਡਰਦਾ। ਕਹਿੰਦਾ ਮੈਂ ਤਾਂ ਤੈਨੂੰ ਦਲੇਰੀ ਦਾ ਆਤਮਾ ਦਿੱਤਾ, ਹੁਣ ਮੈਨੂੰ ਤੇਰੇ ਤੋਂ ਕੀ ਆਉਂਦੀ ਹੈ? ਬੋਲੋ ਬੋਲੋ ਬੋਲੋ, ਸੰਗ ਆਉਂਦੀ ਹੈ। ਤੈਂ ਕੁਛ ਨਹੀਂ ਕੀਤਾ, ਰੋਗੀਆਂ ਤੇ ਹੱਥ ਰੱਖਿਆ? ਨਹੀਂ ਜੀ। ਕਿਉਂ? ਤੂੰ ਵਿਸ਼ਵਾਸੀ ਆ ਨਾ। ਹੈਲੋ, ਜਾਗਦੇ ਹੋ? ਜਿੰਨੇ ਸੁੱਤੇ ਆ ਹੱਥ ਖੜੇ ਕਰੋ ਜਰਾ। ਮੈਂ ਤਾਂ ਚੱਲ ਕੇ ਦੁਬਾਰੇ ਤੇਰੇ ਆ ਗਿਆ, ਮੈਂ ਤਾਂ ਚੱਲ ਕੇ ਦੁਬਾਰੇ ਤੇਰੇ। ਮੈਨੂੰ ਲਾ ਲੋ ਯੇਸੂ ਜੀ, ਮੈਨੂੰ ਲਾ ਲੋ ਯੇਸੂ ਜੀ, ਜਿਹੜਾ ਬੰਦਾ ਆਨੰਦ ਨਾਲ ਗਾਉਂਦਾ ਨਾ, ਜਾਂ ਤਾਂ ਤਾੜੀ ਵਜਾਊਗਾ ਜਾਂ ਉਹਦਾ ਸਿਰ ਹਿਲਦਾ ਹੋਊਗਾ।
ਜਿਹਦਾ ਸਿਰ ਨਹੀਂ ਹਿਲਦਾ ਤਾੜੀ ਨਹੀਂ ਵਜਾਉਂਦਾ ਇਹਦਾ ਮਤਲਬ ਐਕਟਿੰਗ ਕਰਦਾ ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ। ਨਾਲ ਦਾ ਨਹੀਂ ਹੈ ਸਾਡੇ ਨਾਲ ਦੇ ਤਾਂ ਰੰਗ ਹੀ ਵੱਖਰਾ ਹੈ, ਜਿਹੜਾ ਸਾਡੇ ਨਾਲ ਦਾ ਨਾ ਉਹਦਾ ਰੰਗ ਵੱਖਰਾ, ਉਹਦੇ ਤਾਂ ਮੂੰਹ ਤੋਂ ਪਤਾ ਲੱਗ ਜਾਂਦਾ ਇਹ ਸਾਡੇ ਨਾਲ ਦਾ। ਆਹ ਭਾ ਜੈ ਮਸੀਹ ਦੀ, ਆਹ ਭੈਣ ਜੈ ਮਸੀਹ ਦੀ, ਜਿਹੜਾ ਸਾਡੇ ਨਾਲ ਦਾ ਉਹ ਤਾਂ ਬੈਠਾ ਉਹਨੇ ਘੜੀ ਨਹੀਂ ਵੇਖਣੀ, ਤੇ ਜਿਹੜਾ ਵਾਰ ਵਾਰ ਘੜੀ ਵੇਖ ਰਿਹਾ ਉਹ ਸਾਡੇ ਨਾਲ ਦਾ ਨਹੀਂ ਹੈ। ਯਾਦ ਰੱਖ ਲਓ ਨਿਸ਼ਾਨੀਆਂ ਨੇ ਇਹ, ਜਿਹੜਾ ਸਾਡੇ ਨਾਲ ਦਾ ਉਹਨੇ ਘੜੀ ਲਾ ਕੇ ਮੋਦੀ ਮਾਰ ਦੇਣੀ ਆ ਵੀ ਸਤਸੰਗ ਹੋ ਰਿਹਾ ਹੁਣ ਨਹੀਂ, ਤੇ ਜਿਹੜਾ ਵਾਰ ਵਾਰ ਘੜੀਆਂ ਵੇਖਦਾ ਉਹ ਸਤਸੰਗ ਨਹੀਂ ਕਰ ਰਿਹਾ ਐਕਟਿੰਗ ਕਰ ਰਿਹਾ, ਉਹ ਧੋਖਾ ਆਪਣੇ ਆਪ ਨੂੰ ਦੇ ਰਿਹਾ ਰੱਬ ਨੂੰ ਥੋੜੀ ਦੇ ਰਿਹਾ, ਰੱਬ ਨੂੰ ਕੋਈ ਧੋਖਾ ਦੇਖ ਸਕਦਾ ਨਹੀਂ ਦੇ ਸਕਦਾ। ਤੇ ਕਈ ਵਾਰੀ ਮੇਰੇ ਵਰਗਾ ਇੱਕ ਦੋ ਜਣੇ ਨੂੰ ਨਾਲ ਲਿਆ ਹੁੰਦਾ ਮਗਰ ਚੁੰਡੀਆਂ ਵੱਢਦੇ ਰਹਿੰਦੇ, ਉਹਦੇ ਘਰ ਜਾ ਕੇ ਕਹਿੰਦਾ ਘਰ ਵਾਲੀ ਨੂੰ ਮੇਰੇ ਤੇਲ ਲਾ ਕਾ ਤੇ ਉਹ ਚੁੰਡੀਆਂ ਵੱਢ ਵੱਢ ਖਾ ਲਿਆ, ਕਹਿੰਦਾ ਸੀ ਉੱਠ ਸਤਸੰਗ ਨਹੀਂ ਮੁੱਕਦਾ, ਕਿਹੜੇ ਸਤਸੰਗ ਚ ਸਾਨੂੰ ਲਿਆ ਆ। ਜਿਹੜਾ ਬੰਦਾ ਸਤਸੰਗ ਕਰਦਾ ਸੱਚੇ ਦੇ ਨਾਲ ਸੰਗਤੀ ਕਰਦਾ ਉਹਦਾ ਉੱਠਣ ਨੂੰ ਜੀ ਨਹੀਂ ਕਰਦਾ, ਉਹ ਕਹਿੰਦਾ ਪਤਾ ਨਹੀਂ ਲੱਗਿਆ ਕਦੋਂ 4 ਵੱਜ ਗਏ ਕਦੋਂ ਘੜੀਆਂ ਲੰਘ ਗਈਆਂ ਪਤਾ ਨਹੀਂ ਲੱਗਿਆ। ਇੱਧਰ ਆ, ਨਵੀਆਂ ਨਵੀਆਂ ਬੋਲੀਆਂ ਬੋਲੀਆਂ ਸੀ ਤੇ ਤੁਹਾਨੂੰ ਸੁਣਾਊਗਾ ਸਕਰੀਨ ਤੇ ਲਾ ਕੇ, ਆ ਦੇਖ ਤੂੰ ਪੁਰਾਣੀਆਂ ਬੋਲੀਆਂ ਬੋਲੀ ਜਾਂਦਾ। ਇੱਕ ਪਰਿਵਾਰ ਮੈਨੂੰ ਮਿਲਿਆ, ਉਹਨਾਂ ਨੂੰ 10 ਸਾਲ ਹੋ ਗਏ ਚਰਚ ਆਉਂਦਿਆਂ ਨੂੰ, ਮੈਨੂੰ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਕਹਿੰਦੇ ਜੀ ਗਾਲਾਂ ਬਹੁਤ ਕੱਢਦੇ ਇਹਨਾਂ ਦੇ ਘਰ, ਇਹਨਾਂ ਦੇ ਘਰੋਂ ਗਾਲਾਂ ਦੀ ਆਵਾਜ਼ ਬਹੁਤ ਆਉਂਦੀ ਰਹਿੰਦੀ ਹੈ, ਡਾਂਟੋ ਇਹਨਾਂ ਨੂੰ। ਮੈਂ ਕਿਹਾ ਠੀਕ ਹੈ, ਮੈਨੂੰ ਥੋੜੀ ਪਤਾ ਲੱਗਦਾ ਤੁਹਾਡੇ ਬੰਦੇ ਦੱਸਦੇ ਆ ਕੇ, ਮੈਂ ਇਹਨਾਂ ਨੂੰ ਆਵਾਜ਼ ਮਾਰੀ ਮੈਂ ਕਿਹਾ ਇੱਧਰ ਆਓ। ਮੈਂ ਉਹਦੀ ਘਰ ਵਾਲੀ ਨੂੰ ਪੁੱਛਿਆ ਮੈਂ ਕਿਹਾ ਭੈਣ ਤੇਰਾ ਪਤੀ ਗਾਲਾਂ ਕੱਢਦਾ, ਚੁੱਪ ਕਰ ਗਈ, ਘਰ ਵਾਲਾ ਵੀ ਲੱਗ ਕੇ ਖੜਾ ਸੀ, ਮੈਂ ਉਹਦੇ ਵੱਲ ਵੇਖਿਆ। ਮੈਂ ਇਹਨੂੰ ਫਿਰ ਪੁੱਛਿਆ ਮੈਂ ਕਿਹਾ ਭੈਣ ਤੇਰੇ ਘਰ ਵਾਲਾ ਗਾਲਾਂ ਕੱਢਦਾ, ਉਹ ਘਰ ਵਾਲੇ ਵੱਲੋਂ ਵੇਖਣ ਲੱਗ ਪਈ। ਮੈਨੂੰ ਪੁੱਛਿਆ ਮੈਂ ਕਿਹਾ ਭਾਜੀ ਗਾਲਾਂ ਕੱਢਦੇ ਹੋ, ਕਹਿੰਦਾ ਹਾਂਜੀ। ਮੈਂ ਕਿਹਾ ਇੰਨੀ ਉੱਚੀ ਨਹੀਂ ਸੀ ਕੱਢਣੀਆਂ, ਗੁਆਂਢੀਆਂ ਨੂੰ ਸੁਣ ਪੈਂਦੀਆਂ। 10 ਸਾਲ ਹੋ ਗਏ ਤੇ ਗਾਲਾਂ ਹਜੇ ਵੀ ਘਰ ਚ ਕੱਢਦਾ, ਦੱਸੋ ਮਤ ਬੰਦੇ ਦੀ ਸ਼ੈਤਾਨ ਨੇ ਮਾਰੀ ਹੋਈ ਹੈ। ਮੈਂ 2-4 ਹਫ਼ਤੇ ਲਾਉਣੇ ਇਸ ਤਰ੍ਹਾਂ, ਤਿਆਰ ਹੋ ਕੇ ਆਇਆ ਕਰੋ ਜਰਾ, ਸਾਨੂੰ ਤੇਲ ਤੁਲ ਲਾ ਕੇ ਐਨ ਤਿਆਰ ਹੋ ਕੇ ਆਇਆ ਕਰੋ ਵੀ ਜਿਹੜੀ ਗੱਲ ਆਉਂਦੀ ਆਉਂਦੀ ਕੈਚ ਕਰਨੀ ਅੰਦਰ ਜਾਵੇ, ਪੁੱਛੂਗਾ ਨਵੀਆਂ ਬੋਲੀਆਂ ਬੋਲੀਆਂ ਸੀ ਤੂੰ ਦਿਖਾਲੂਗਾ, ਜੇ ਤੂੰ ਤਾਂ 10 ਸਾਲ ਤਾਂ ਤੂੰ ਪਹਿਲਾਂ ਗੁਆਂਢੀਆਂ ਨੂੰ ਗਾਣਾ ਹੀ ਸੁਣਦੀਆਂ ਰਹੀਆਂ ਤੇਰੀਆਂ, ਹੋਏ ਤੈਨੂੰ ਪਾਦਰੀ ਨੇ ਨੀ ਦੱਸਿਆ, ਉਹ ਕਹੂਗਾ ਨਹੀਂ ਜੀ ਮੈਨੂੰ ਪਾਦਰੀ ਨੇ ਨੀ ਦੱਸਿਆ, ਲਿਆਓ ਦਿਓ ਫੜ ਕੇ ਟੰਗੋ ਇਹਨੂੰ ਪੁੱਠਾ, ਇਹਨੇ ਨੀ ਦੱਸਿਆ ਇਹਦੀ ਗੱਲ ਤੇ ਅਜੇ ਦੱਸਦਾ ਮੈਂ ਨਾ ਕੱਢਦਾ। ਤੁਸੀਂ ਮੇਰੀ ਗੱਲ ਸਮਝ ਰਹੇ ਹੋ ਨਾ, ਮੈਨੂੰ ਦੱਸਣਾ ਪਊਗਾ, ਮੈਨੂੰ ਸੰਗ ਨਾ ਆਏ ਤੇਰੇ ਤੋਂ ਜਦੋਂ ਮੈਂ ਆਪਣੇ ਪਿਤਾ ਦੇ ਨਾਲ ਸਵਰਗ ਦੂਤਾਂ ਦੇ ਨਾਲ ਆਵਾਂ ਤੇਜ ਦੇ ਵਿੱਚ, ਮੈਂ ਕਹਾਂ ਇਹ ਮੇਰਾ ਚੁਣਿਆ ਹੋਇਆ ਯੋਧਾ ਹੈ, ਇਹ ਮੇਰਾ ਪੁੱਤਰ ਹੈ, ਮੇਰੀ ਧੀ ਹੈ, ਇਹਨਾਂ ਨੇ ਮੇਰੇ ਲਹੂ ਦੀ ਕਦਰ ਕੀਤੀ ਹੈ, ਇਹਨਾਂ ਨੇ ਰੂਹਾਂ ਬਚਾਈਆਂ, ਇਹ ਚਰਚ ਵਿੱਚ ਇੱਕ ਮੰਨ ਰਹੇ ਨੇ, ਇਹਨਾਂ ਨੇ ਮੇਰੀ ਚਰਚ ਸਾਂਭੀ ਹੈ ਰਲ ਮਿਲ ਕੇ, ਇਹ ਇਮਾਨਦਾਰ ਰਹੇ ਆ, ਇਹ ਆਪਣਾ ਦਸਵਾਂ ਦਿੰਦੇ ਰਹੇ ਆ ਮੇਰੇ ਘਰ ਵਿੱਚ, ਮੈਂ ਇਹਨਾਂ ਨੂੰ ਬਰਕਤ ਦਿੱਤੀ ਹੈ, ਮੇਰੇ ਲੋਕ ਇਹ ਚੁਣੇ ਹੋਏ ਆ, ਦਰਵਾਜ਼ਾ ਖੋਲਿਆ ਜਾਵੇ ਮੇਰੇ ਰਾਜ ਦੇ ਵਿੱਚ ਪ੍ਰਵੇਸ਼ ਹੋ ਜਾਣ। ਜੇ 9 ਰੋਟੀਆਂ ਖਾ ਕੇ ਢਿੱਡ ਨਹੀਂ ਭਰਿਆ ਤੇ 10 ਖਾ ਕੇ ਵੀ ਢਿੱਡ ਨਹੀਂ ਭਰਨਾ, ਗੱਲ ਸਹੀ ਹੈ ਕਿ ਗਲਤ ਹੈ? ਜੇ 9 ਰੋਟੀਆਂ ਖਾ ਕੇ ਢਿੱਡ ਨਹੀਂ ਭਰਿਆ ਤੇ 10 ਖਾ ਕੇ ਵੀ ਨਹੀਂ ਭਰਨਾ,
ਤੇ ਬਾਣੀ ਕਹਿੰਦੀ ਦਸਵਾਂ ਹਿੱਸਾ ਕਿੱਥੇ ਦਿਓ? ਮੇਰੇ ਘਰ ਵਿੱਚ ਦਿਓ। ਜਿਹੜੇ ਨਹੀਂ ਦਿੰਦੇ ਬਾਣੀ ਕਹਿੰਦੀ ਚੋਰ ਆ ਉਹ, ਮੈਨੂੰ ਠੱਗਦੇ ਆ। ਤੇ ਪੁੱਛੂਗਾ ਇੱਧਰ ਆ, ਦਸਵਾਂ ਦਿੰਦਾ ਸੀ ਸੰਗ ਨਾ ਆਵੇ ਵੀ ਮੈਂ ਤਾਂ ਨੌ ਖਾਧੀਆਂ ਦਸ ਖਾ ਕੇ ਵੀ ਨਹੀਂ ਰੱਜ ਆਉਂਦਾ ਸੀ, ਮੈਂ ਤਾਂ ਗੁਆਂਢੀਆਂ ਦੀ ਵੀ ਚੱਕ ਲਈਆਂ ਸੀ, ਦੂਜੇ ਦਾ ਵੀ ਚੱਕ ਕੇ ਖਾ ਜਾਂਦੇ ਸੀ। ਆਪਾਂ ਤਾਂ ਸਬਰ ਕਰਨਾ ਸਿੱਖਣਾ ਪੈਣਾ। ਰੋਗੀਆਂ ਤੇ ਹੱਥ ਰੱਖਾਂਗੇ ਕੀ ਹੋਣਗੇ? ਚੰਗੇ। ਕਿੰਨੇ ਜਣੇ ਤਿਆਰ ਆ ਕਿ ਰੋਗੀਆਂ ਤੇ ਹੱਥ ਰੱਖਿਆ ਕਰਾਂਗੇ ਅਸੀਂ? ਕਿਆ ਬਾਤ ਹੈ, ਕਿਆ ਬਾਤ ਹੈ ਪ੍ਰਭੂ! ਅਸੀਂ ਪ੍ਰਾਰਥਨਾ ਕਰਦੇ ਇਸੇ ਤਰ੍ਹਾਂ ਹੋਵੇ ਯਿਸੂ ਮਸੀਹ ਦੇ ਨਾਮ ਵਿੱਚ, ਆਮੀਨ। ਪਹਿਲਾਂ ਸਾਰੇ ਗਹਿਣੇ ਪਾ ਲਓ, ਇਹ ਗਹਿਣੇ ਨੇ। ਪ੍ਰਾਰਥਨਾ ਕਰਨਾ, ਬਾਈਬਲ ਪੜ੍ਹਨਾ, ਚਰਚ ਆਉਣਾ, ਨੇਚਾ ਕਰਨੀ, ਮਖੌਲੀਆਂ ਦੀ ਜੁੰਡੀ ਚ ਨਾ ਬਹਿਣਾ, ਚੁਗਲੀਆਂ ਨਹੀਂ ਕਰਨੀਆਂ, ਸੁਣਨੀਆਂ ਵੀ ਨਹੀਂ। ਜੇ ਕੋਈ ਕਹਿੰਦੇ ਭੈਣ ਚੱਲ ਬਸ ਕਰ, ਮੇਰਾ ਅੱਜ ਜੀ ਨਹੀਂ ਕਰਦਾ, ਆ ਜਾ ਰੱਬ ਰੱਬ ਕਰਦੇ ਆ। ਤੇ ਜਦੋਂ ਇੱਦਾਂ ਦਾ ਮੌਸਮ ਹੁੰਦਾ, ਇੱਕ ਦੂਜੇ ਨੂੰ ਫੋਨ ਕਰਦੀਆਂ, ਆ ਜਾਓ ਚਾਹ ਬਣਾਈਏ, ਚੁੱਲ੍ਹੇ ਦੇ ਮੁੱਢ ਬਹਿੰਦੇ ਆ, ਨਾਲੇ ਅੱਗ ਬਾਲਦੇ ਮਾੜੀ ਮਾੜੀ, ਤੇ ਨਾਲੇ ਭਾਈ ਫੋਨ ਕਰਦੇ, ਆ ਜਾਓ ਬਈ ਅੱਜ ਗਲਾਸੀ ਲਾਈਏ, ਠੰਡਾ ਮੌਸਮ ਹੈ। ਮੌਸਮ ਕੀ ਹੈ? ਫੋਨ ਕਰੋ ਇੱਕ ਦੂਜੇ ਨੂੰ, ਅੱਜ ਮੌਸਮ ਬਹੁਤ ਵਧੀਆ, ਆ ਜਾਓ ਪ੍ਰਾਰਥਨਾ ਕਰੀਏ, ਰੱਬ ਰੱਬ ਕਰੀਏ, ਆ ਜਾਓ ਸਤਸੰਗ ਕਰੀਏ, ਆਓ ਨਵੀਆਂ ਬੋਲੀਆਂ ਬੋਲਣੀਆਂ ਸਿੱਖੀਏ, ਆਓ ਉਹਦਾ ਨਾਂ ਲੈ ਕੇ ਭੂਤਾਂ ਨੂੰ ਕੱਢੀਏ, ਆਓ ਉਹਦਾ ਨਾਂ ਲੈ ਕੇ ਰੋਗੀਆਂ ਤੇ ਹੱਥ ਰੱਖਣ ਜਾਈਏ। ਅਸੀਂ ਤਾਂ ਆਪ ਹੀ ਅਜੇ, ਅਸੀਂ ਤਾਂ ਆਪ ਹੀ ਬਿਮਾਰ, ਅਸੀਂ ਕਿਸੇ ਦੇ ਕੀ ਹੱਥ ਰੱਖਣਾ, ਅਸੀਂ ਆਪ ਹੀ ਨਹੀਂ ਠੀਕ ਹੋਏ ਅਜੇ, ਕਿਉਂਕਿ ਸਾਡੀਆਂ ਬੋਲੀਆਂ, ਬੋਲੋ ਬੋਲੀਆਂ ਨਹੀਂ ਬਦਲੀਆਂ। ਜਦੋਂ ਅਸੀਂ ਆਫਿਸ ਜਾਂਦੇ ਕਿੱਦਾਂ ਬੋਲਦੇ ਹਾਂ, ਜਦੋਂ ਅਸੀਂ ਡਿਊਟੀ ਤੇ ਹੁੰਦੇ ਕਿੱਦਾਂ ਬੋਲਦੇ ਹਾਂ, ਜੇ ਅਸੀਂ ਘਰ ਆਉਂਦੇ ਕਿੱਦਾਂ ਬੋਲਦੇ ਹਾਂ, ਜਦੋਂ ਅਸੀਂ ਆਪਣੇ ਯਾਰਾਂ ਦੋਸਤਾਂ 'ਚ ਜਾਂਦੇ ਕਿੱਦਾਂ ਬੋਲਦੇ ਹਾਂ, ਕਿੱਦਾਂ ਹੁਣ ਕਿੱਦਾਂ ਬੋਲਣਾ ਸ਼ੁਰੂ ਕਰਨਾ, ਪੁੱਛੂਗਾ, ਛੱਡਦਾ ਨਹੀਂ, ਮੈਂ ਇੰਨਾ ਜ਼ੋਰ ਲਾਇਆ, ਪੁੱਛੂਗਾ ਜ਼ਰੂਰ ਤੁਹਾਨੂੰ, ਇੱਧਰ ਆਓ। ਮੈਂ ਤਿਆਰੀ ਇੱਦਾਂ ਕਰਕੇ ਆਉਣਾ ਵੀ ਇਹਨਾਂ ਨੂੰ ਜ਼ਰੂਰ ਪੁੱਛਿਓ, ਘੱਟੋ ਘੱਟ ਜਿਹੜੇ ਖੋਜੇ ਵੱਲ ਚਾਹੁੰਦੇ ਆ ਨਾ, ਇਹਨਾਂ ਨੂੰ ਜ਼ਰੂਰ ਪੁੱਛੋ। ਅਸੀਂ ਵਿਸ਼ਵਾਸੀ ਬਣਨਾ, ਅਸੀਂ ਕੀ ਬਣਨਾ? ਬੋਲੋ ਤਾਂ ਸਹੀ, ਨਾ ਬਣਿਓ, ਮੈਨੂੰ ਤਾਂ ਖੁਸ਼ ਕਰ ਜਾਓ, ਇੰਨਾ ਜ਼ੋਰ ਲਾਇਆ ਅੱਜ ਮੈਂ, ਅਸੀਂ ਕੀ ਬਣਨਾ? ਤੇ ਵਿਸ਼ਵਾਸੀ ਦਾ ਪਹਿਲਾ ਕੰਮ ਕੀ ਆ? ਵਿਸ਼ਵਾਸ ਕਰਨਾ ਪਹਿਲਾ ਕੰਮ, ਕਾਹਦੇ ਤੇ? ਕਿ ਬਾਹਰ ਮੀਂਹ ਪੈਂਦਾ, ਅੱਜ ਨਹੀਂ ਚਰਚ ਜਾਣਾ। ਦੂਜਿਆਂ ਨੂੰ ਵੀ ਫੋਨ ਕਰਿਆ ਕਰੋ, ਆ ਜਾਓ, ਕਿਤੇ ਨੀ ਗੱਲ ਚੱਲੇ, ਪੱਕੀਆਂ ਇੱਟਾਂ ਬਣੋ, ਆਓ ਰੱਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਉਹ ਤੋਂ ਆਸ਼ੀਸ਼ ਪ੍ਰਾਪਤ ਕਰੀਏ। ਉਹ ਸਾਡੇ ਲਈ ਬਰਕਤ ਲੈ ਕੇ ਖੜਾ, ਉਹਨੇ ਸਵਰਗ ਦੂਤਾਂ ਨੂੰ ਭੇਜਿਆ ਜੋ ਸਾਡੇ ਰੋਹਾਂ ਵਿੱਚ ਸਾਡੀ ਮਦਦ ਕਰਦੇ, ਉਹ ਨਿਗਾਹਵਾਨ ਪਰਮੇਸ਼ਵਰ ਹੈ। ਤੇ ਕਈ ਤਾਂ ਅੱਜ ਕਹਿੰਦੇ ਹੋਣੇ ਮੈਨੂੰ ਅਰਜਾਈ ਕੱਢ ਦਿਓ, ਕਹਿੰਦੇ ਹੋਣੇ ਉਹ ਗਰਮੀ ਆ ਭਾਈ, ਅਰਜਾਈ ਕੀ ਕਰਨੀ ਹੈ? ਕਹਿੰਦਾ ਨਹੀਂ ਨਹੀਂ, ਤੁਸੀਂ ਮੈਨੂੰ ਅਰਜਾਈ ਕੱਢ ਹੀ ਦਿਓ, ਮੈਂ ਅਰਜਾਈ 'ਚ ਠੀਕ ਹੈ ਅੱਜ। ਅੱਜ ਸਾਨੂੰ ਵਿਚਾਰ ਕਰਨਾ ਪਊਗਾ, ਅਸੀਂ ਚੇਲੇ ਹਾਂ, ਸੱਚਮੁੱਚ ਅਸੀਂ ਯਿਸੂ ਦੇ ਚੇਲੇ ਹਾਂ ਨਾ, ਉਹਦੇ ਪੈਰੋਕਾਰ ਬਣਨਾ ਅਸੀਂ। ਇੰਨਾ ਕੰਮ ਨਹੀਂ ਕਰਨ ਵਾਲਾ ਕਿ ਮੇਰੀ ਬਾਂਹ ਠੀਕ ਕਰ ਦੇ, ਮੇਰੀ ਲੱਤ ਠੀਕ ਕਰ ਦੇ, ਮੇਰੇ ਕੰਨ ਠੀਕ ਕਰ ਦੇ, ਮੇਰੇ ਗੁਰਦੇ ਠੀਕ ਕਰ ਦੇ, ਮੇਰੀਆਂ ਕਿਡਨੀਆਂ ਠੀਕ ਹੋ ਜਾਣ, ਇੰਨਾ ਕੁ ਕੰਮ ਕਰਾ ਕੇ ਨਹੀਂ ਭੱਜ ਜਾਣਾ, ਮੁਕਤੀ ਤੱਕ ਉਹਦੇ ਮਗਰ ਰਹਿਣਾ। ਕਦੋਂ ਤੱਕ?
ਪਹਿਲਾ ਫਸ ਨੁਕੀਆਂ ਉਹਦਾ ਇੱਕ ਅਧਿਆਇ ਚਾਰ ਨੰਬਰ ਪੰਕਤੀ ਨੂੰ ਮੈਂ ਜ਼ਰੂਰ ਪੜ੍ਹਨਾ ਤੁਹਾਡੇ ਨਾਲ, ਪੰਜ ਮਿੰਟ ਮੇਰੇ ਕੋਲ ਬਚਦੇ ਨੇ। ਉਸ ਤੋਂ ਬਾਅਦ ਪ੍ਰਾਰਥਨਾ ਹੋਏਗੀ। ਜਿੰਨੇ ਜਾਣੇ ਬੈਠੋ ਇੱਕ ਦੂਜੇ ਨੂੰ ਕਹੋ ਭਾਜੀ ਭੈਣ ਜੀ ਬੜੇ ਧਿਆਨ ਦੇ ਨਾਲ ਸੁਣਨਾ, ਵਚਨ ਖਤਮ ਹੋਣ ਵਾਲਾ। ਕਹਿ ਦਿਓ ਜਾਂ ਤੁਹਾਡੀ ਮਨ ਪਸੰਦ ਦਾ ਬੰਦਾ ਤੁਹਾਡੇ ਲਾਗੇ ਨਹੀਂ ਬੈਠਾ, ਇਹਨੂੰ ਨੀ ਮੈਂ ਕਹਿਣਾ, ਫਿਰ ਕਿਹਨੂੰ ਕਹਿਣਾ? ਇਹ ਪ੍ਰੈਕਟੀਕਲ ਹੈ। ਜਦੋਂ ਅਸੀਂ ਪ੍ਰੈਕਟੀਕਲ ਜਾਂਦੇ ਹਾਂ ਕਰਦੇ ਹਾਂ, ਤੁਸੀਂ ਤਾਂ ਪ੍ਰਚਾਰਕ ਹੈ, ਯਿਸੂ ਦਾ ਲਹੂ ਪੀਤਾ ਤੁਸੀਂ, ਓਦਾਂ ਨਹੀਂ ਜਿੱਦਾਂ ਆਪਾਂ ਘਰਾਂ ਚ ਕਹਿੰਦੇ ਹੁੰਦੇ ਨਿਆਣਿਆਂ ਨੂੰ ਤੁਸੀਂ ਸਾਡਾ ਲਹੂ ਪੀਤਾ ਆ, ਏਦਾਂ ਨੀ ਉਹ ਕਹਿੰਦਾ, ਏਦਾਂ ਨੀ ਕਹਿੰਦਾ, ਨਹੀਂ ਨਹੀਂ ਉਹ ਕਹਿੰਦਾ ਜਿਹੜਾ ਮੇਰਾ ਲਹੂ ਪੀਏਗਾ, ਮੇਰਾ ਮਾਸ ਖਾਏਗਾ, ਮੇਰਾ ਬਦਨ ਖਾਏਗਾ, ਉਹ ਕਿੱਥੇ ਜਾਏਗਾ? ਮੇਰੇ ਰਾਜ ਵਿੱਚ ਆਏਗਾ। ਅਸੀਂ ਯਿਸੂ ਦਾ ਲਹੂ ਪੀਣ ਵਾਲੇ ਲੋਕ ਹਾਂ, ਤੇ ਫਿਰ ਸਾਨੂੰ ਪਸੰਦ ਲੱਭਣੀ ਪਊਗੀ ਪਹਿਲਾਂ ਮੈਂ ਕਿਹਨੂੰ ਪ੍ਰਚਾਰ ਕਰਨਾ। ਇਹ ਪ੍ਰਚਾਰ ਕਰਨਾ ਹੀ ਹੁੰਦਾ ਇੱਕ ਦੂਜੇ ਨੂੰ ਕਹਿਣਾ, ਇਹ ਸ਼ੁਰੂਆਤ ਆ ਵੀ ਜਿਹੜਾ ਲਾਗੇ ਬੈਠਾ ਉੱਥੋਂ ਪ੍ਰਚਾਰ ਸ਼ੁਰੂ ਕਰੋ। ਚਰਨਾ ਨਾ ਲਾ ਲੋ ਯਿਸੂ ਜੀ, ਗਾਈ ਗਾਈ ਮੈਂ ਤਾਂ ਚੱਲ ਕੇ ਦੁਬਾਰੇ ਤੇਰੇ ਆ ਗਿਆ, ਲਾ ਲੋ ਯਿਸੂ ਜੀ ਮੈਨੂੰ, ਲਾ ਲੋ ਯਿਸੂ ਜੀ, ਤਾਲੀ ਵਜਾ ਕੇ ਤਾੜੀ ਵੱਜੇ ਪਤਾ ਲੱਗੇ ਤਾੜੀ ਵੱਜਦੀ ਹੈ। ਲਾ ਲੋ ਯਿਸੂ ਜੀ ਮੈਨੂੰ, ਲਾ ਲੋ ਯਿਸੂ ਜੀ, ਸਿਰ ਵੀ ਹਿਲਣਾ ਚਾਹੀਦਾ ਪੂਰੇ ਤਾਨ ਚ। ਲਾ ਲੋ ਯਿਸੂ ਜੀ ਮੈਨੂੰ, ਲਾ ਲੋ ਯਿਸੂ ਜੀ, ਮੈਂ ਤਾਂ ਚੱਲ ਕੇ ਦੁਬਾਰੇ ਤੇਰੇ ਆ ਗਿਆ। ਚੰਗਾ ਹੋਇਆ ਅਸੀਂ ਆਪ ਚੱਲ ਕੇ ਆ ਗਏ। ਜੇ ਪਾਦਰੀ ਨੂੰ ਸੱਦ ਕੇ ਲੈ ਜਾਂਦੇ ਨਾ, ਉਹਨੇ ਚਰਨਾਂ ਨਾ ਨਹੀਂ ਸੀ ਲਾਉਣੇ, ਅਰਦਾਸ ਜ਼ਰੂਰ ਪਾਦਰੀ ਨੇ ਕਰਕੇ ਆ ਜਾਣੀ ਸੀ। ਅਸੀਂ ਜੀਂਦੇ ਜੀ ਆ ਗਏ, ਚੰਗਾ ਹੋ ਗਿਆ। ਹੁਣ ਉਹ ਕਹਿੰਦਾ ਹਾਂ ਮੈਂ ਤੁਹਾਨੂੰ ਚਰਨਾਂ ਦੇ ਨਾਲ ਲਾਵਾਂਗਾ, ਚਰਨਾਂ ਦੇ ਨਾਲ ਨਹੀਂ, ਕਹਿੰਦਾ ਤੁਸੀਂ ਮੇਰੇ ਧੀਆਂ ਤੇ ਤੁਸੀਂ ਮੇਰੇ ਧੀਆਂ ਤੇ ਬੋਲੋ। ਜੇ ਪੁੱਤਰਾਂ ਵਾਲੇ ਕੰਮ ਕਰਾਂਗੇ ਤਾਂ ਪੁੱਤਰ ਬਣ ਜਾਵਾਂਗੇ, ਧੀਆਂ ਵਾਲੇ ਕੰਮ ਕਰਾਂਗੇ ਤਾਂ ਧੀਆਂ ਬਣ ਜਾਵਾਂਗੇ, ਨਹੀਂ ਤਾਂ ਕਹੂਗਾ ਦੁਸ਼ਟ ਮੇਰੇ ਤੋਂ ਦੂਰ ਹੋ ਜਾ, ਮੈਂ ਤੈਨੂੰ ਜਾਣਦਾ ਨਹੀਂ ਆ। ਏਦਾਂ ਕਿਸੇ ਨਾਲ ਨਾ ਹੋਵੇ, ਉਹ ਦੂਰੋਂ ਹੀ ਕਵੇ ਉਹ ਆ ਰਿਹਾ ਫੜ ਕੇ ਲਿਆਓ, ਮਿਸਟਰ ਗੰਡਾ ਸਿੰਘ ਆ ਰਿਹਾ ਫੜ ਕੇ ਲਿਆਓ, ਮੇਰਾ ਪੁੱਤਰ ਹੈ, ਦੂਰੋਂ ਹੀ। ਜਦੋਂ ਅਲੀਸ਼ਾ ਤੇ ਗਿਹਾਜੀ ਤੇ ਜਦੋਂ ਔਰਤ ਜਿਹਦਾ ਪੁੱਤਰ ਮਰ ਗਿਆ ਸੀ ਗਈ ਸੀ ਨਾ, ਤੇ ਅਲੀਸ਼ਾ ਨੇ ਦੂਰੋਂ ਹੀ ਕਿਹਾ ਜਾ ਨੱਠ ਕੇ ਪਤਾ ਕਰ ਕੀ ਗੱਲ ਹੈ, ਕਿਹਾ ਸੀ ਕਿ ਨਹੀਂ ਐਵੇਂ? ਜਦੋਂ ਅਸੀਂ ਆਈਏ ਉਹ ਕਵੇ ਜਾਓ ਨੱਠ ਕੇ ਸਵਰਗ ਦੂਤਾਂ ਨੂੰ ਪਤਾ ਕਰੋ ਮਿਸਟਰ ਜੋਲ ਆ ਰਿਹਾ, ਪੁੱਛੋ ਕੀ ਗੱਲ ਹੈ, ਕੀ ਲਿਖਿਆ ਬਾਣੀ ਦੇ ਵਿੱਚ। ਪਹਿਲਾ ਥੈਸਲੋਨੀਕੀਆਂ ਉਸਦਾ ਇੱਕ ਅਧਿਆਇ ਅਤੇ ਉਸਦੀ ਚਾਰ ਨੰਬਰ ਪੰਕਤੀ ਦੇ ਵਿੱਚ ਲਿਖਿਆ, ਹੇ ਭਰਾਵੋ ਪਰਮੇਸ਼ਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਭਾਈ ਤੁਸੀਂ ਚੁਣੇ ਹੋਏ ਹੋ, ਆਮੇ। ਕੀ ਲਿਖਿਆ ਬੋਲੋ, ਇੱਕ ਦੂਜੇ ਨੂੰ ਕਹੋ ਅਸੀਂ ਚੁਣੇ ਹੋਏ ਆ, ਇਹ ਖੁਸ਼ੀ ਦੀ ਗੱਲ ਹੈ, ਨਾਲੇ ਕਹੋ ਪ੍ਰੇਜ਼ ਦਾ ਲਾਰਡ, ਆਮੇ ਨੇ ਇੱਕ ਦੋ ਅੱਖਰ ਵੱਧ ਬੋਲਦਿਆ ਕਰੋ। ਜਿਹੜਾ
ਘੜਾ ਭਰਿਆ ਹੈ ਨਾ ਉਹਦੇ ਵਿੱਚੋਂ ਡੁੱਲਦਾ ਹੈ, ਜਿਹੜਾ ਹੈ ਹੀ ਖਾਲੀ ਉਹਦੇ ਵਿੱਚੋਂ ਕੀ ਡੁੱਲਣਾ। ਤੇ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਬੁਲਾਉਂਦੇ ਆ, ਇੱਕ ਦੋ ਗੱਲਾਂ ਵੱਧ ਬੋਲਿਆ ਕਰੋ ਵਿਸ਼ਵਾਸ ਦੀਆਂ, ਵਿਸ਼ਵਾਸ ਦੀਆਂ, ਦੂਜੀਆਂ ਨਹੀਂ। ਕਹਿੰਦਾ ਤੁਸੀਂ ਕੀ ਕੀਤੇ, ਕੀ ਕੀਤੇ? ਕਹਿੰਦਾ ਤੁਸੀਂ ਚੁਣੇ ਹੋਏ ਆ, ਇਸ ਲਈ ਸਾਡੀ ਖੁਸ਼ਖਬਰੀ, ਪ੍ਰੇਜ਼ ਦਾ ਲਾਰਡ, ਹਾਲੇਲੂਇਆ, ਸਾਡੀ ਬੋਲੋ ਸਾਡੀ ਖੁਸ਼ਖਬਰੀ ਮੇਰੀਆਂ ਗੱਲਾਂ ਹੀ ਗੱਲਾਂ ਨਾਲ ਨਹੀਂ ਆ। ਕਿਆ ਬਾਤ ਹੈ, ਗੱਲਾਂ ਗੱਲਾਂ ਨਹੀਂ ਆ ਇਹ, ਸਿਰਫ ਕਹਿੰਦਾ ਤਾਕਤ ਹੈ ਇਹਨਾਂ ਦੇ ਵਿੱਚ। ਕੀ ਲਿਖਦਾ? ਕਹਿੰਦਾ ਸਾਮਰਥ ਹੈ ਇਹਨਾਂ ਦੇ ਵਿੱਚ ਅਤੇ ਪਵਿੱਤਰ ਆਤਮਾ ਪੂਰੇ ਯਕੀਨ ਨਾਲ ਸਾਡੇ ਵਿੱਚ ਆ। ਆਮੀਨ। ਕੀ ਕੀ ਇਹਦੇ ਵਿੱਚ? ਪਹਿਲੀ ਗੱਲ ਕੀ, ਅਸੀਂ ਕੀ ਆ ਬੋਲੋ? ਚੁਣੇ ਹੋਏ, ਚੁਣੇ ਹੋਏ ਬੰਦੇ। ਕਹਿੰਦਾ ਕੀ ਕਰੂਗੇ? ਨਵੀਆਂ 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 ਬੋਲੀਆਂ, ਪੁਰਾਣੀਆਂ ਨਹੀਂ, ਪੁਰਾਣੀਆਂ ਗੱਲਾਂ ਨਹੀਂ, ਨਵੀਆਂ। ਆ ਤੈਨੂੰ ਦੱਸੀ ਆ ਜਰਾ, ਏਦਾਂ ਨਹੀਂ ਫਿਰ ਬਾਹਾਂ ਟੰਗ ਕੇ ਨਹੀਂ। ਏਦਾਂ ਨਹੀਂ ਕਿ ਉਹ ਵਿਸ਼ਵਾਸੀ ਜਾ ਰਿਹਾ ਤੇ ਠੰਡ ਦਾ ਮੌਸਮ ਹੈ, ਚਰਚ ਵਿੱਚੋਂ ਜਾਂਦਾ ਜਾਂਦਾ ਕਹਿੰਦੇ ਚੱਲ ਫਿਰ ਠੇਕੇ ਤੋਂ ਪਊਆ ਲੈ ਕੇ ਚੱਲਦੇ ਹਾਂ ਘਰ ਜਾ ਕੇ। ਹੈ ਏਦਾਂ ਨਹੀਂ, ਨਵੀਆਂ। ਨਵੀਆਂ ਗੱਲਾਂ ਕਹਿੰਦਾ ਹੋਣੀਆਂ ਚਾਹੀਦੀਆਂ। ਦੇਖ ਲਓ ਹੁਣ, ਸੋਚ ਲਓ ਨਵੇਂ ਕਿੱਦਾਂ ਹੋਣਾ ਚਾਹੀਦਾ ਸੀ, ਨਵੇਂ ਕਿੱਦਾਂ ਬਣਨਾ। ਜੇ ਕਿਸੇ ਦਾ 5 ਰੁਪਏ, 2 ਰੁਪਏ, 1 ਰੁਪਇਆ ਵੀ ਵੱਧ ਆ ਜਾਵੇ ਨਾ, ਵਾਪਸ ਕਰਨਾ, ਭਾਜੀ ਤੁਹਾਡਾ ਵੱਧ ਆ ਗਿਆ ਚੱਕੋ। ਅਗਲਾ ਕਹੇ ਭਾਜੀ ਰਹਿਣ ਦਿਓ, ਕੋਈ ਨੀ, ਇਹਦੀ ਕੀ ਲੋੜ ਸੀ, ਇੱਥੋਂ ਪਤਾ ਲੱਗਦਾ ਅਸੀਂ ਇਮਾਨਦਾਰ ਆ। ਅਸੀਂ ਕੌਣ ਆ, ਕਿਉਂ ਇਮਾਨਦਾਰ ਆ? ਕਿਉਂਕਿ ਸਾਡਾ ਰੱਬ, ਬੋਲੋ, ਸਾਡਾ ਰੱਬ ਵੀ ਇਮਾਨਦਾਰ ਆ, ਅਸੀਂ ਵੀ ਇਮਾਨਦਾਰ ਆ। ਉਹ ਨਵੀਆਂ ਗੱਲਾਂ ਸਾਨੂੰ ਦਿੱਤੀਆਂ, ਅਸੀਂ ਨਵੀਆਂ ਗੱਲਾਂ ਬੋਲਦੇ ਹਾਂ। ਕਿਸੇ ਬਿਮਾਰ ਨੂੰ ਮਿਲੋ ਨਾ, ਉਹਨੂੰ ਤਸੱਲੀ ਕਿੱਦਾਂ ਦੇਣੀ ਆ? ਕੋਈ ਗੱਲ ਨਹੀਂ, ਪ੍ਰਾਰਥਨਾ ਕਰ, ਨੇਚਾ ਕਰ, ਤੂੰ ਠੀਕ ਹੋ ਜਾਣਾ। ਤੇ ਜੇ ਆਪਣੇ ਵਰਗਾ ਜਾਂਦਾ ਉਹਨੇ ਕਿੱਦਾਂ ਤਸੱਲੀ ਦੇਣੀ ਸੀ? ਜਿਹੜਾ ਨਵੀਆਂ ਗੱਲਾਂ ਨਹੀਂ ਕਰਦਾ ਉਹਨੇ ਕਿੱਦਾਂ ਤਸੱਲੀ ਦੇਣੀ ਸੀ? ਹਾਂ, ਬਿਮਾਰੀ ਤਾਂ ਤੈਨੂੰ ਭਿਆਨਕ ਹੀ ਆ, ਚਲੋ ਰੱਬ ਮਿਹਰ ਕਰੇ ਪਰ ਆਰਾਮ ਘੱਟ ਹੀ ਆਉਂਦਾ ਹੁੰਦਾ। ਜਾਂ ਅਸੀਂ ਕੋਈ ਨਾ ਕੋਈ ਉਹਨੂੰ ਦੱਸ ਕੇ ਆਉਣਾ ਸੀ, ਭਾਵਾਂ ਉਦਾਂ ਹੀ ਲੱਲਾ ਭਾਬਾ ਹੀ ਹੋਵੇ, ਦੱਸਣਾ ਜ਼ਰੂਰ ਸੀ, ਉੱਥੇ ਜਾਈ ਉੱਥੋਂ ਦਵਾਈ ਲੈ ਗਿਆ। ਏਦਾਂ ਨਹੀਂ ਕਹਿਣਾ ਕਿ ਯਿਸੂ ਤੇ ਨੇਚਾ ਰੱਖ ਠੀਕ ਹੋ ਜਾਊਗਾ। ਨਵੀਆਂ ਗੱਲਾਂ ਕਹਿੰਦਾ ਕਰੋ, ਬਾਕੀ ਸਾਰੇ ਇੱਦਾਂ ਕਰਕੇ ਆਉਂਦੇ ਆ। ਅਸੀਂ ਜਦੋਂ ਜਾਣਾ ਨੂੰ ਕੀ ਕਰਕੇ ਆਉਣਾ? ਨਹੀਂ ਨਹੀਂ, ਤੇਰਾ ਤਾਂ ਹੁਣ ਚਿਹਰਾ ਹੀ ਬਹੁਤ ਵਧੀਆ ਹੋਇਆ, ਠੀਕ ਹੈ ਤੂੰ ਅੱਗੇ ਨਾਲੋਂ। ਬੰਦੇ ਦਾ ਉਦੋਂ ਕਿਲੋ ਖੂਨ ਵੱਜ ਜਾਂਦਾ ਵੀ ਉਹ ਬੰਦਾ ਸੱਚਾ, ਉਹ ਬੰਦਾ ਚਰਚ ਜਾਂਦਾ, ਮੈਂ ਹੋਰ ਕਿਸੇ ਦੀ ਗੱਲ ਸੁਣਨੀ ਨਹੀਂ, ਮੈਂ ਉਹਦੀ ਸੁਣਨੀ ਆ, ਉਹ ਹੀ ਸਹੀ ਬੋਲਦਾ। ਫਿਰ ਫੋਨ ਕਰੂਗਾ, ਭਾਜੀ ਇੱਕ ਵਾਰੀ ਮੈਨੂੰ ਮਿਲ ਜਾਓ ਆ ਕੇ। ਕਾਹਤੇ? ਕਰਕੇ ਤੁਸੀਂ ਕੀ ਕੀਤਾ ਉਹਦੇ ਨਾਲ, ਬੋਲੋ? ਹੈ ਨਵੀਆਂ ਗੱਲਾਂ। ਜੇ ਤੁਸੀਂ ਇਹ ਕਿਹਾ ਹੁੰਦਾ ਵੀ ਘੱਟ ਹੀ ਠੀਕ ਹੁੰਦੇ, ਉਹਨੇ ਕਹਿਣਾ ਜੀ ਇੱਦਾਂ ਇਹਨੂੰ ਬਾਹਰ ਕੱਢ ਜਾਓ, ਮੇਰੀ ਖਬਰ ਨੂੰ ਨਾ ਆਵੇ ਕੋਈ ਵੀ। ਤੇ ਜੇ ਬੇਵਿਸ਼ਵਾਸਾ ਹੋਵੇ ਤੇ 2-4 ਗਾਲਾਂ ਵੀ ਤੁਹਾਨੂੰ ਕੱਢੇ। ਖਬਰਦਾਰ, ਇਹਨਾਂ ਨੂੰ ਘਰ ਬੁਲਾਇਆ, ਚਾਹ ਪਲਾਈ। ਤਾਂ ਜੇ ਪ੍ਰਾਰਥਨਾ ਕਰਨ ਵਾਲਾ ਬੰਦਾ ਚਲ ਗਿਆ, ਉਹਨੇ ਜਾ ਕੇ ਕੀ ਕਰਨਾ? ਉਹਦੇ ਲਈ ਪ੍ਰਾਰਥਨਾ ਕਰਨੀ, ਨਾਲੇ ਕਹਿਣਾ ਭਾਜੀ ਪ੍ਰਾਰਥਨਾ ਕਰੋ, ਤੁਸੀਂ ਕੀ ਹੋ ਜਾਣਾ, ਠੀਕ ਹੋ ਜਾਣਾ। ਸਾਡੇ ਕੰਮਾਂ ਤੋਂ ਪਤਾ ਲੱਗਦਾ ਅਸੀਂ ਚੁਣੇ ਹੋਏ ਆ। ਆ ਦੇਖੋ ਲਿਖਦਾ ਇਹਦੇ ਵਿੱਚ, ਕਹਿੰਦਾ ਪਰਮੇਸ਼ਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਅਸੀਂ ਕੀ ਕੀਤੇ ਆ, ਬੋਲੋ, ਚੁਣੇ ਹੋਏ ਆ ਨਾ। ਤੇ ਜਿਹੜੇ ਚੁਣੇ ਹੋਏ ਉਹਨਾਂ ਦਾ ਦੂਰੋਂ ਪਤਾ ਲੱਗ ਜਾਂਦਾ। ਅੱਖਾਂ ਬੰਦ ਕਰੋ ਤੇ ਕਹੋ
प्रभु जी मेरे ते कृपा करो, मैं वो काम शुरू कर सका जेडे आज तक नहीं किते, और जेडे थाडे वचन दे अनुसार आ मैं अपना दिल खोलदा हां, मेरा इस्तेमाल करो, मैं तैयार हां प्रभु जी, मेरी मदद करो, मैं थाडा स्वागत करता हां अपने जीवन दे विच। मैं आज दे वचन उते ध्यान करांगा और मैं यकीन करता हां मैं एक प्रचारक हां, मैं विश्वासी भी हां, ते मैं ताड़ा चुनिया होया। मैनू अपनी सामर्थ ना भर दिओ, मेरी जिंदगी बदल जाए, मेरी सोच बदल जाए, मेरे लफ्ज बदल जाण, मैं ताड़ी वड्याई करा, ताड़ी महिमा मेरे जीवन विच प्रगट हो। और प्रभु जदो किते परख दी घड़ी आवे मैं पक्का निकलां, मैं ईमान रखता हां कि यीशु ही जिंदा परमेश्वर है, वो मेरा रब है, वो मेरी मदद करता है। मेरी बेनती प्रवान करो, प्रभु यीशु जी दे नाम च मांगदे हां, आमीन आमीन।